जस पंजाबी देखते हुए सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता पंजाब दे किसानां नूं लै के ते किसान अंदोलन नूं लै के लगातार साडी कवरेज ते प्रोग्रामिंग इस टॉपिक नूं लै के चल रही है तुहाडे नाल वक्ख वक्ख मिनट टू मिनट अपडेट साडी इंडिया दी टीम दिल्ली तो भी प्रोवाइड कर रहे हन ते इस प्रोग्राम दे विच साडी कोशिश हुंदी है कि थोड़ी इन डेप्थ अनैलिसिस तुहानूं दित्ती जाए उन एक्सपर्ट्स दे नाल तुहानूं जोड़िया जाए जो इन चीज़ां दी ग्राउंड रियालिटी समझदे हैगे ते उन चीज़ां नूं सादे शब्दां विच साडे सारयां लई दस सकदे आ सानूं सो इस ही प्रोग्रामिंग दी थीम दे विच मैनूं अज बहुत खुशी हो रही है एक होर आपां कह सकदे इमिनेंट गैसट नूं लै के आया तुहाडे लई जिथे आपां गल कर रहे हैं कि किस तरह ये जो अंदोलन है ये जो फार्म बिल्स हन जिथे इन्हां नूं एक किसान दी आपां कह सकदे आ बेनीफिट लई दस्या गया सी इनिशियली कि ये किसानां दी इनकम नूं बढ़ाएंगे ये इंडिया नूं अगे आने वाले समय दे विच एक मॉडर्न तरीके नाल होर अगे वधाएंगे एकनोमिक आउटपुट वधेगी इंडिया दी ते पंजाब नूं भी बेनीफिट होएगा ऑफकोर्स जिस तरह ये अंदोलन ते जो किसान यूनियन लीडर्स हन इन बिलों के खिलाफ हन जो एग्रीकल्चर एक्सपर्ट्स हन इन बिलों के खिलाफ हन सानूं पता लग रहा है कि ये चीज़ बिल्कुल सही नहीं सीगी बट अगर आप इकोनमी की गल करते हैं कल तुहाडे नाल आप थोड़ी जी जानकारी शेयर की कि किस तरह इंडिया की इकोनमी इन बिलों के नाल अफेक्ट हो सकती है अज मैं थोड़ी होर इन डेप्थ तुहाडे नाल गल करना चाहती हाँ इंडिया की इकोनमी एक बहुत वड्डा है कंट्री हैगा एंड भावें अज की डेट के इंडिया के सारे किसान इन बिलों के खिलाफ हैं अज मैं पंजाब की गल करना चाहती कि पंजाब की इकोनमी की चाहिए एंड इन बिलों के नाल पंजाब की इकोनमी किस तरह का असर हो सकता है कोई पॉजिटिव अफेक्ट हैगा इन बिलों के पंजाब स्टेट लई ते उन्हां दी रेवेन्यू लई उन्हां दी बॉटम लाइन लई इस चीज़ से साडे नाल डिस्कशन करन लई सानू जॉइन कर रहे हैं साडे गैसट वंस अगैन प्लीज़ जॉइन मी इन वेलकमिंग डॉक्टर सुचा सिंह गिल जी डॉक्टर गिल तुहाडा प्रोग्राम दे विच स्वागत सब तो पहले तुहानू सत श्री अकाल सत श्रीकाल जी बहुत बहुत धन्यवाद अपने प्रोग्राम शामिल करने वास्ते जी बिल्कुल डॉक्टर गिल धन्यवादित आपां तुहाडे आ कि तुसीं साडे लई टाइम कढ़िया मैं व्यूअर्स नूं दसना चाहनी हाँ डॉक्टर सुचा सिंह गिल सीनियर प्रोफेसर ऑफ इकोनॉमिक्स सेंटर फॉर रिसर्च इन रूरल एंड इंडस्ट्रियल डिवेलपमेंट ते चंडीगढ़ एंड मैंबर ऑफ रेवेन्यू कमीशन गवर्नमेंट ऑफ पंजाब तुसीं पब्लिश्ड ऑथर हो इमिनेंट स्पीकर ऑन द सब्जेक्ट ऑफ इकोनॉमिक्स एंड एग्रीकल्चर एंड कुछ तुहाडे जो आप कह सकते हैं फैनस हैं वो तुहानू एक यंग डॉक्टर मनमोहन सिंह जी दे नाल भी कंपेयर करते हैं सो मैनू बहुत खुशी हो रही है कि तुसीं साडे नाल अज इस प्रोग्राम विच जुड़े सर तुहाडी जो एरिया ऑफ स्पैशलिटी हैगी आप कह सकते हैं डिवेलपमेंटल इकोनॉमिक्स खास करके पंजाब की इकोनमी लैके तुसीं माहिर हो सो अज मैं तुहाडे नाल इस चीज़ से गल करना चाहती हाँ सब तो पहले सर शुरुआत करते हैं कन्वर्सेशन दे विच कि ये जो बिल्स हैं अगर आप प्योरली इकोनॉमिक तौर पर इन्हों वेखिए ऑफकोर्स सानू पता है आप सारे जो पंजाबी अपने आप नू कहिंदे आ आप किसानां दे पुत्त हाँ किसानां दी मेरी भी उही हैरिटेज हैगी भावें आप कितें भी रहिंदे आ बट अगर आप एक मिनट लई फर्ज करो किसान नू एक पासे रख के सिर्फ ता सिर्फ पंजाब दी इकोनॉमी प्योर मनी रेवेन्यू दी गल करिए कोई बेनिफिट हैगा इन बिलों दे विच पंजाब दी इकोनॉमी लई पंजाब दी एग्रीकल्चर नू अगे लिजाण वास्ते सानू प्रोडक्टिविटी वधाउण दी लोड़ आ पर एकड़ यील्ड जिहड़ी है झाड़ जिहनू कहिंदे आ ओह वधाउण दी लोड़ है ਉਹਦੇ ਵਾਸਤੇ ਜਿਹੜੀਆਂ ਮੌਜੂਦਾ ਦੋ ਫਸਲਾਂ ਨੇ ਜਿੱਥੇ 80% ਏਰੀਏ 'ਚ ਪੰਜਾਬ 'ਚ ਖੇਤੀ ਕਰਦੇ ਕਣਕ ਅਤੇ ਝੋਨਾ ਹੈ ਇਹ ਅਸੀਂ ਕਾਫੀ ਪੀਕ ਉੱਤੇ ਲੈ ਗਏ ਹਾਂ ਔਰ ਅੱਗੇ ਪ੍ਰੋਡਕਟਿਵਿਟੀ ਵਧਾਉਣਾ ਸੰਭਵ ਨਹੀਂ ਲੱਗਦਾ ਇਹਦੇ ਨਾਲ ਸਾਡੀ ਧਰਤੀ ਦੇ ਹੇਠਲਾ ਪਾਣੀ ਵੀ ਖਤਮ ਹੋ ਗਿਆ ਲਗਭਗ ਔਰ ਜਿਹੜੀ ਮੈਕਸੀਮਮ ਪੋਟੈਂਸ਼ੀਅਲ ਯੀਲਡ ਟੈਕਨੀਕਲੀ ਪਾਸੀਬਲ ਹੈ ਉਹ ਅਸੀਂ ਅਚੀਵ ਕੀਤੀ ਹੈ तो इस करके सानू अगे जाण वास्ते कोई नवीं फसलां जिहड़ियां ज़्यादा मुल दे सकदियां ने उन्हां वल जाण दी लोड़ है और पिछले 30-40 साल तो यह डिबेट पंजाब विच चल रही है कि सानू डाइवर्सीफिकेशन करन दी लोड़ है कणक झोने नू छड के
ਫਲ ਹਨ, ਸਬਜ਼ੀਆਂ ਹਨ, ਤਿਲਾਂ ਦੇ ਬੀਜ ਹਨ ਔਰ ਦਾਲਾਂ ਹਨ, ਇਹੋ ਜਿਹੀਆਂ ਫਸਲਾਂ ਉਗਾਉਣੀਆਂ ਚਾਹੀਦੀਆਂ ਨੇ। ਗੌਰਮੈਂਟ ਆਫ ਪੰਜਾਬ ਨੇ 2002 ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਵੀ ਲਾਗੂ ਕੀਤਾ ਸੀਗਾ, ਡਾਇਵਰਸਿਫਿਕੇਸ਼ਨ ਆਫ ਐਗਰੀਕਲਚਰ, ਪਰ ਅੱਗੇ ਚੱਲ ਨਹੀਂ ਸਕਿਆ। ਜਿਹੜੀ ਇਹਨਾਂ ਬਿੱਲਾਂ ਵਿੱਚ ਤਜਵੀਜ਼ ਹੈ ਕਿ ਵੱਡੀਆਂ ਕੰਪਨੀਆਂ ਨੂੰ ਲਿਆ ਕੇ ਕੰਟਰੈਕਟ ਫਾਰਮਿੰਗ ਕਰੀਏ ਔਰ ਉਹਦੇ ਨਾਲ ਸ਼ਾਇਦ ਕਿਸਾਨਾਂ ਨੂੰ ਕੋਈ ਫਾਇਦਾ ਹੋ ਸਕੇ, ਇਹ ਤਜਰਬੇ 'ਚੋਂ ਅਸੀਂ ਲੰਘ ਕੇ ਫੇਲ ਹੋ ਚੁੱਕੇ ਹਾਂ। 2002 ਦੇ ਵਿੱਚ ਇਹੀ ਕੰਪਨੀਆਂ ਜਿਹੜੀਆਂ ਅੱਜ ਪ੍ਰੈਸਰਾਈਜ਼ ਕਰਦੀਆਂ ਨੇ ਕਿ ਸਾਨੂੰ ਇਹ ਬਿੱਲ ਪਾਸ ਕਰਨੇ ਚਾਹੀਦੇ, ਚ ਰਿਲਾਇੰਸ ਇਜ਼ ਵਨ ਆਫ ਦੈਮ, ਟਾਟਾ ਰੈਲੀ ਵਾਜ਼ ਅਨਦਰ ਵਿਚ ਵਾਜ਼ ਦੇਅਰ, ਔਰ ਹੋਰ 2-3 ਪ੍ਰਾਈਵੇਟ ਕੰਪਨੀਆਂ ਸੀਗੀਆਂ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਵਿੱਚ ਨਵੀਆਂ ਫਸਲਾਂ ਵੱਲ ਨੂੰ ਲਿਜਾਇਆ ਜਾਏ। ਲੇਕਿਨ ਉਹ ਜਦੋਂ ਫਸਲਾਂ ਲੋਕਾਂ ਨੇ ਬੀਜੀਆਂ, ਫਸਟ ਰਾਊਂਡ ਵਿੱਚ ਟੈਕਸੀ ਦਾ ਐਕਸਪੀਰੀਅੰਸ ਸਾਡੇ ਨਾਲ ਹੈ, 1991-92 ਦਾ ਟਮਾਟਰ ਦੀ ਫਸਲ ਔਰ ਆਲੂਆਂ ਦੀ ਫਸਲ ਉਹਨਾਂ ਨੇ ਬਿਜਵਾਈ, ਲੇਕਿਨ ਉਹ 1-2 ਸਾਲ ਦੇ ਵਿੱਚ ਐਕਸਪੈਰੀਮੈਂਟ ਫੇਲ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਝੋਨੇ ਦੀ ਥਾਂ ਮੱਕੀ ਦੀ ਫਸਲ ਲਵਾਈ, ਉਹ ਫੇਲ ਹੋ ਗਈ। ਫਿਰ ਸੂਰਜਮੁਖੀ ਦੀ ਫਸਲ ਲਗਾਈ, ਉਹ ਵੀ ਫੇਲ ਹੋ ਗਈ। ਔਰ ਫਿਰ ਗੰਨੇ ਦੀ ਫਸਲ ਜਿਹੜੀ ਸੀ ਉਹ ਫੇਲ ਹੋਈ। ਇੱਕ ਸਟੇਜ 'ਤੇ ਸਾਡੀਆਂ 20 ਸ਼ੂਗਰ ਮਿੱਲਾਂ ਕੰਮ ਕਰਦੀਆਂ ਸੀਗੀਆਂ, ਹੁਣ ਫਿਰ 5-4 ਹੀ ਰਹਿ ਗਈਆਂ ਨੇ, ਬਾਕੀ ਖਤਮ ਹੋ ਗਈਆਂ ਨੇ। ਸੋ ਇਹ ਡਾਇਵਰਸੀਫਿਕੇਸ਼ਨ ਦਾ ਜਿਹੜਾ ਕਾਫੀ ਕੰਪਲੈਕਸ ਮਾਮਲਾ ਹੈ, ਇਹ ਬਿੱਲ ਇੰਟੈਂਡ ਤਾਂ ਇਹ ਕਰਦੇ ਨੇ ਕਿ ਅਸੀਂ ਇਹਨੂੰ ਪ੍ਰਮੋਟ ਕਰਾਂਗੇ, ਲੇਕਿਨ ਜਿਹੜਾ ਇੱਕ ਟਰੱਸਟ ਡੈਫੀਸਿਟ ਹੈ, ਜਿਹੜਾ ਵਿਸ਼ਵਾਸ ਕਿਸਾਨਾਂ ਦਾ ਕੰਪਨੀਆਂ ਦੇ ਵਿੱਚ ਬਿਲਕੁਲ ਨਹੀਂ ਹੈ। ਜਿਵੇਂ ਸਰਕਾਰ ਦਾ ਪੂਰਾ ਵਿਸ਼ਵਾਸ ਵੀ ਕੰਪਨੀਆਂ ਇਹ ਕੰਮ ਕਰਨਗੀਆਂ, ਲੇਕਿਨ ਕਿਸਾਨਾਂ ਦਾ ਬਿਲਕੁਲ ਇਹਨਾਂ 'ਚ ਵਿਸ਼ਵਾਸ ਨਹੀਂ ਕਿ ਇਹ ਕਿਸਾਨਾਂ ਦੇ ਪੱਖ ਵਿੱਚ ਕੰਮ ਕਰਨਗੀਆਂ। ਸੋ ਇਕਨੋਮਿਕਸ ਤਾਂ ਇਹ ਕਹਿੰਦੀ ਆ ਕਿ ਇਹਨਾਂ ਦੀ ਡਾਇਵਰਸੀਫਿਕੇਸ਼ਨ ਵਾਸਤੇ ਜਿਹੜੀਆਂ ਨਵੀਆਂ ਫਸਲਾਂ ਨੇ ਉਹਨਾਂ ਦੇ ਭਾਅ ਦੀ ਗਰੰਟੀ ਮਿਲੇ, ਉਹਨਾਂ ਦੀ ਯੀਲਡ ਵੱਧ ਹੋਵੇ, ਮਾਰਕੀਟ ਕਲੀਅਰੈਂਸ ਹੋਵੇ ਅਤੇ ਕਿਸਾਨਾਂ ਦੀ ਆਮਦਨ ਵਧੇ, ਔਰ ਨਾਲ ਹੀ ਜਿਹੜੀ ਸੂਬਾ ਸਰਕਾਰ ਹੈ ਉਹਨੂੰ ਠੀਕ ਤਰ੍ਹਾਂ ਦਾ ਰੈਵਨਿਊ ਮਿਲੇ ਔਰ ਸੂਬਾ ਖੁਸ਼ਹਾਲ ਹੋਵੇ। ਸੋ ਇਹ ਬਿੱਲ ਜਿਹੜੇ ਨੇ, ਬੇਸ਼ੱਕ ਇਹਨਾਂ ਦਾ ਨਾਂ ਤਾਂ ਇਹੀ ਰੱਖਿਆ ਕਿ ਫਾਰਮਰ ਦਾ ਵੈਲਫੇਅਰ ਕਰਨਾ, ਲੇਕਿਨ ਲੱਗਦਾ ਹੈ ਕਿ ਇਹਦੇ ਨਾਲ ਹੋਣਾ ਨਹੀਂ ਫਾਰਮਰ ਦਾ ਵੈਲਫੇਅਰ। ਉਹਦੇ ਵਜ੍ਹਾ 2-3 ਨੇ। ਇੱਕ ਵਜ੍ਹਾ ਤਾਂ ਇਹ ਹੈ ਕਿ ਜਿਹੜੀ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਪੰਜਾਬ ਵਿੱਚ ਡਾਇਵਰਸੀਫਿਕੇਸ਼ਨ ਕਰੀਏ, ਦੂਜੇ ਪਾਸੇ ਜਿਹੜੇ ਦੂਜੇ ਰਾਜ ਨੇ ਜਿਵੇਂ ਪੱਛਮੀ ਬੰਗਾਲ ਹੈ, ਆਂਧਰਾ ਪ੍ਰਦੇਸ਼ ਹੈ, ਇਹਨਾਂ ਵਿੱਚ ਝੋਨੇ ਦੀ ਸਪੈਸ਼ਲਾਈਜੇਸ਼ਨ ਵੱਲ ਜਾ ਰਹੇ ਨੇ, 2-2-3-3 ਫਸਲਾਂ ਉਗਾ ਰਹੇ ਨੇ, ਔਰ ਮੱਧ ਪ੍ਰਦੇਸ਼ ਵਿੱਚ ਕਣਕ ਦੀ ਸਪੈਸ਼ਲਾਈਜੇਸ਼ਨ ਹੈ, ਦਾਲਾਂ ਅੱਗੇ ਬਹੁਤ ਬੀਜਦੇ ਸੀ, ਦਾਲਾਂ ਨੂੰ ਛੱਡ ਕੇ ਕਣਕ ਵੱਲ ਜਾ ਰਹੇ ਨੇ। ਉਹ ਇਸ ਕਰਕੇ ਹੈ ਕਿ ਇਹਨਾਂ ਫਸਲਾਂ ਦੀ ਮਿਨੀਮਮ ਸਪੋਰਟ ਪ੍ਰਾਈਸ ਗੌਰਮੈਂਟ ਅਨਾਊਂਸ ਕਰਦੀ ਹੈ, ਲੇਕਿਨ ਉਹਨਾਂ ਨੂੰ ਇੰਪਲੀਮੈਂਟ ਨਹੀਂ ਕਰਦੀ। ਇੰਪਲੀਮੈਂਟ ਸਿਰਫ 2 ਫਸਲਾਂ 'ਚ ਕਰਦੀ ਹੈ, ਕਣਕ ਦੇ ਝੋਨੇ 'ਚ। ਸੋ ਇਸ ਕਰਕੇ ਸਰਕਾਰ ਦੀ ਆਪਣੀ ਕ੍ਰੈਡੀਬਿਲਟੀ ਐਟ ਸਟੇਕ ਹੈ ਕਿ ਜੋ ਅਨਾਊਂਸ ਕਰਦੀ ਹੈ ਉਹ ਲਾਗੂ ਨਹੀਂ ਕਰਦੀ। ਸੋ ਇਸ ਕਰਕੇ ਇਹ ਬਿੱਲਾਂ ਦੇ ਵਿੱਚ, ਇਹਦੀ ਬੈਕਗਰਾਊਂਡ ਦੇ ਵਿੱਚ ਇੱਕ ਟਰੱਸਟ ਡੈਫੀਸਿਟ ਬਹੁਤ ਪਿਆ ਹੋਇਆ, ਨਾਟ ਓਨਲੀ ਗੌਰਮੈਂਟਾਂ ਦੇ ਵਿੱਚ ਬਟ ਆਲਸੋ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਦੇ ਬਿਹੇਵੀਅਰ 'ਚ, ਉਹਨਾਂ ਦੇ ਕੰਡਕਟ ਦੇ ਵਿੱਚ। ਬਹੁਤ ਸਾਰੇ ਜਿਹੜੇ ਆਰਥਿਕ ਮਾਹਰ ਨੇ ਉਹ ਕਹਿੰਦੇ ਨੇ ਕਿ ਜਿਹੜੀ ਇੰਡੀਅਨ ਵੱਡੀਆਂ ਕੰਪਨੀਆਂ ਨੇ ਉਹ ਕਰੋਨੀ ਕੈਪੀਟਲਿਜ਼ਮ ਨੂੰ ਰਿਪ੍ਰਜੈਂਟ ਕਰਦੀਆਂ ਨੇ, ਉਹ ਸਰਕਾਰ ਦੇ ਮੋਢਿਆਂ 'ਤੇ ਚੜ੍ਹ ਕੇ ਬੈਨੀਫਿਟ ਲੈਂਦੀਆਂ ਨੇ ਔਰ ਲੋਕਾਂ ਨੂੰ ਚੀਟ ਕਰਦੀਆਂ ਨੇ, ਜਿਹੜਾ ਇੱਕ ਬਿਜ਼ਨਸ ਐਥਿਕਸ ਨੇ ਉਹ ਮੇਨਟੇਨ ਨਹੀਂ ਕਰਦੇ। ਔਰ ਇਸ ਕਰਕੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਲੱਗਦਾ ਕਿ ਜਿਹੜੇ ਬਿੱਲ ਜਿਹੜੇ ਐਕਟ ਪਾਸ ਕੀਤੇ ਗਏ ਨੇ ਇਹਦੇ ਨਾਲ ਕਿਸਾਨਾਂ ਨੂੰ ਫਾਇਦਾ ਨਹੀਂ ਹੋਣਾ, ਵੱਡੀਆਂ ਕੰਪਨੀਆਂ ਦੇ ਹਿੱਤ ਵਿੱਚ ਬਿੱਲ ਪਾਸ ਕੀਤੇ ਗਏ ਨੇ ਔਰ ਕੰਜ਼ਿਊਮਰ ਵੀ ਸਫ਼ਰ ਕਰਨਗੇ। ਜਦੋਂ ਤੁਸੀਂ ਹੋਲਡਿੰਗ ਇਹਨਾਂ ਕਮਾਡਿਟੀ ਦੀ ਅਲਾਓ ਕਰੋਗੇ ਅਤੇ ਉਹ ਹੋਲਡਿੰਗ ਕਰਕੇ ਇੱਕਦਮ ਖਰੀਦ ਕੇ ਜਦੋਂ ਸ਼ਾਰਟੇਜ ਹੋ ਜਾਵੇਗੀ ਕਮਾਡਿਟੀ ਦੀ ਆਰਟੀਫਿਸ਼ੀਅਲੀ, ਫਿਰ ਵੱਧ ਭਾਅ 'ਤੇ ਵੇਚਣਗੇ। ਜਿਹੜਾ ਅਸੈਂਸ਼ੀਅਲ ਕਮਾਡਿਟੀਜ਼ ਐਕਟ ਅਮੈਂਡਮੈਂਟ ਪਾਸ ਕੀਤਾ ਇਹਨਾਂ ਨੇ, ਉਹਦੇ 'ਚ ਇਹਨਾਂ ਨੇ ਉਹ ਲਿਮਿਟ ਹਟਾ ਦਿੱਤੀ ਆ ਕਿ ਕਿੰਨਾ ਕੋਈ ਖਰੀਦ ਕੇ ਸਟੋਰ ਕਰ ਸਕਦਾ, ਖਾਸ ਕਰਕੇ ਹੋਲਸੇਲ ਟ੍ਰੇਡਰ, ਐਕਸਪੋਰਟਰ ਅਤੇ ਐਗਰੋ ਪ੍ਰੋਸੈਸਰ ਜਿਹੜੇ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਆ ਕਿ ਜਿੰਨਾ ਮਰਜ਼ੀ ਤੁਸੀਂ ਬਾਈ ਕਰੋ ਔਰ ਜਿੰਨਾ ਮਰਜ਼ੀ ਹੋਲਡ ਕਰੋ। ਇਹਦੇ ਨਾਲ ਕਾਲਾ ਬਾਜ਼ਾਰੀ ਸੰਭਵ ਹੈ ਔਰ ਹਿੰਦੁਸਤਾਨ ਵਰਗੇ ਵੱਡੇ ਮੁਲਕ ਦੇ ਵਿੱਚ ਸਾਡਾ ਤਜਰਬਾ ਹੈ 50-55 ਵਿੱਚ, 60-70 ਦੇ ਵਿੱਚ ਕਿਵੇਂ ਕਾਲਾ ਬਾਜ਼ਾਰੀ ਚੱਲਦੀ ਰਹੀ ਹੈ, ਉਹਨੂੰ ਰੋਕਣ ਵਾਸਤੇ ਐਕਟ ਬੜਾ ਕਾਰਗਰ ਸਾਬਤ ਹੋਇਆ ਸੀ। ਹੁਣ ਵੀ ਆਲੂਆਂ ਦੀ ਫਸਲ 'ਚ ਜਿਹੜੀ ਆਲੂ 2-3 ਰੁਪਏ ਖਰੀਦੇ ਨੇ ਵਪਾਰੀਆਂ ਨੇ, ਉਹ 40-50 ਰੁਪਏ 'ਤੇ ਵੇਚ ਰਹੇ ਨੇ। ਸੋ ਇਹ ਜਿਹੜੀ ਗੱਲ ਹੈ ਇਹ ਸਾਡੇ ਤਜਰਬੇ ਦੇ ਵਿੱਚ ਸਾਹਮਣੇ ਆਈ ਹੈ ਔਰ ਇਹਦੇ 'ਚ ਕਈ ਸਵਾਲ ਆਪਸ ਵਿੱਚ ਜੁੜੇ ਨੇ। ਇਕੱਲੀ ਇਕਨੋਮਿਕਸ ਨਹੀਂ ਹੈ, ਪੋਲੀਟਿਕਸ ਵੀ ਇਨਵੋਲਵਡ ਹੈ,
जी एथिक्स इनवॉल्वड ने बिजनेस दे जी एक नंबर ऑफ इशूज ने जिहड़े इहदे विच आए ने जी और जी जिहड़ी हड़ताल चल रही है किसानां दी प्रोटेस्ट मूवमेंट चल रही है उहनूं लै के जिहड़े पंज राउंड ते अद्धा राउंड जिहड़ा सैपरेट गलबात दी होई है उहदे तों पता लगदा कि गवर्नमेंट ने कुछ रियलाइज भी कर लिया कि इहनां बिल्लां च खामियां ने ਤਾਂ ਹੀ ਉਹ 6-7 ਪੁਆਇੰਟ ਜਿਹੜੇ ਨੁਕਤਿਆਂ ਤੇ ਇਹਨੂੰ ਅਮੈਂਡਮੈਂਟ ਨੂੰ ਤਿਆਰ ਹੋਏ ਨੇ ਲੇਕਿਨ ਕਿਸਾਨ ਜਿਹੜੇ ਨੇ ਉਹ ਕਹਿੰਦੇ ਨੇ ਕਿ ਇਹ ਕਾਨੂੰਨ ਬਿਲਕੁਲ ਵਾਪਸ ਹੋਣੇ ਚਾਹੀਦੇ ਨੇ ਔਰ ਇੱਕ ਗੱਲ ਮੈਂ ਦਰਸ਼ਕਾਂ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ ਕਿ ਜਿਹੜੀ ਖੇਤੀਬਾੜੀ ਦਾ ਵਿਸ਼ਾ ਹੈ ਖਾਸ ਕਰਕੇ ਖੇਤੀਬਾੜੀ ਦੀ ਪ੍ਰੋਡਕਸ਼ਨ ਦਾ ਵਿਸ਼ਾ ਹੈ ਇਹ ਸਟੇਟ ਸਬਜੈਕਟ ਹੈ ਇਹ ਕੇਂਦਰ ਦੀ ਲਿਸਟ 'ਚ ਨਹੀਂ ਹੈ ਸਾਡੇ ਕਨਸਟੀਟਿਊਸ਼ਨ ਦੇ ਵਿੱਚ 3 ਲਿਸਟਾਂ ਨੇ ਇੱਕ ਯੂਨੀਅਨ ਲਿਸਟ ਹੈ ਜਿਹੜੀ ਸੈਂਟਰ ਲਿਸਟ ਹੈ ਜਿੱਥੇ ਸੈਂਟਰ ਹੀ ਕਾਨੂੰਨ ਬਣਾ ਸਕਦਾ ਇੱਕ ਕਨਕਰੰਟ ਲਿਸਟ ਹੈ ਜਿਹਦੇ 'ਚ ਦੋਵੇਂ ਸੈਂਟਰ ਅਤੇ ਸਟੇਟਾਂ ਵੀ ਕਾਨੂੰਨ ਬਣਾ ਸਕਦੀਆਂ ਨੇ ਉਹ 'ਚ ਵਪਾਰ ਹੈ ਵਪਾਰ ਦੇ ਵਿੱਚ ਸੈਂਟਰ ਵੀ ਅਤੇ ਸਟੇਟਾਂ ਵੀ ਕਾਨੂੰਨ ਬਣਾ ਸਕਦੀਆਂ ਨੇ ਅਤੇ ਤੀਜੀ ਹੈਗੀ ਹੈ ਸਟੇਟ ਲਿਸਟ ਐਗਰੀਕਲਚਰ ਜਿਹੜੀ ਹੈ ਇਹ ਸਟੇਟ ਲਿਸਟ ਵਿੱਚ ਹੈ ਐਗਰੀਕਲਚਰ ਦੇ ਵਿੱਚ ਮੰਡੀਆਂ ਕਿਹੋ ਜਿਹੀਆਂ ਹੋਣਗੀਆਂ ਐਗਰੀਕਲਚਰ 'ਚ ਡਿਵੈਲਪਮੈਂਟ ਕਿਹੋ ਜਿਹੀ ਹੋਏਗੀ ਇਹ ਸਟੇਟ ਦਾ ਸਬਜੈਕਟ ਹੈ ਔਰ ਇਹ ਕਾਨੂੰਨ ਸੈਂਟਰ ਨੇ ਬਣਾ ਕੇ ਜਿਹੜਾ ਫੈਡਰਲਿਜ਼ਮ ਹੈ ਸੰਘੀ ਢਾਂਚਾ ਹੈ ਉਹਨੂੰ ਵਾਇਲੇਟ ਕੀਤਾ ਹੈ ਔਰ ਇਹਦੇ ਨਾਲ ਇਹ ਫੈਸਲਾ ਕਰਕੇ ਕਿ ਸਟੇਟ ਗਵਰਨਮੈਂਟਾਂ ਜਿਹੜੀਆਂ ਨੇ ਜਿਹੜੀਆਂ ਪ੍ਰਾਈਵੇਟ ਮੰਡੀਆਂ ਹੋਣਗੀਆਂ ਉਹਨਾਂ 'ਚ ਕੋਈ ਟੈਕਸ ਕੋਈ ਸੈਸ ਕੋਈ ਕਿਸੇ ਕਿਸਮ ਦਾ ਕੋਈ ਰੂਰਲ ਡਿਵੈਲਪਮੈਂਟ ਫੰਡ ਨਹੀਂ ਇਕੱਠਾ ਕਰ ਸਕਣਗੀਆਂ ਇਹ ਬਹੁਤ ਵੱਡੀ ਸੱਟ ਮਾਰਦਾ ਹੈ ਡਾਕਟਰ ਗਿੱਲ ਤੁਸੀਂ 2-3 ਚੀਜ਼ਾਂ ਕਹੀਆਂ ਮੈਂ ਉਹਨਾਂ ਦੇ ਉੱਤੇ ਥੋੜ੍ਹੀ ਜਿਹੀ ਹੋਰ ਗਹਿਰਾਈ ਦੇ ਵਿੱਚ ਗੱਲ ਕਰਨਾ ਚਾਹਾਂਗੀ ਬਟ ਸਭ ਤੋਂ ਪਹਿਲੇ ਮੇ ਬੀ ਇਸ ਕੁਐਸਚਨ ਦਾ ਇੱਕ ਓਬਵੀਅਸ ਜਿਹਾ ਆਨਸਰ ਹੈ ਬਟ ਤੁਹਾਡੇ ਖਿਆਲ 'ਚ ਕਿਉਂ ਹੁਣ ਕਿ ਸੈਂਟਰਲ ਗਵਰਨਮੈਂਟ ਕੇਂਦਰ ਸਰਕਾਰ ਇੱਕ ਸਟੇਟ ਇਸ਼ੂ ਨੂੰ ਇੱਕ ਫੈਡਰਲ ਇਸ਼ੂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹਦੇ 'ਤੇ ਫੈਡਰਲ ਲਾਜ਼ ਇੰਪੋਜ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੁਹਾਡੇ ਖਿਆਲ 'ਚ ਇਹਦੇ ਸੰਬੰਧ ਵਿੱਚ ਨੀਤੀ ਆਯੋਗ ਦੇ ਇੱਕ ਮੈਂਬਰ ਨੇ ਨਾ ਇੱਕ 20 ਪੇਜ ਦਾ ਪੇਪਰ ਤਿਆਰ ਕੀਤਾ ਹੈਗਾ ਇਸ ਮੌਕੇ ਦੇ ਵਿੱਚ ਹੀ ਇਹ ਨਵੰਬਰ ਦੇ ਵਿੱਚ ਰਿਲੀਜ਼ ਕੀਤਾ ਹੈ ਉਸ ਪੇਪਰ 'ਚ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਮਾਡਲ ਕੰਟਰੈਕਟ ਫਾਰਮਿੰਗ ਐਕਟ ਔਰ ਇੱਕ ਮਾਡਲ ਐਗਰੀਮੈਂਟ ਆਪਣਾ ਟ੍ਰੇਡ ਮਾਰਕੀਟਿੰਗ ਐਕਟ ਅਸੀਂ ਤਿਆਰ ਕਰਕੇ 2017 ਦੇ ਵਿੱਚ ਮਾਹਰਾਂ ਦੀ ਕੰਸਲਟੇਸ਼ਨ ਦੇ ਨਾਲ ਮਾਡਲ ਐਕਟ ਬਣਾ ਕੇ ਸਟੇਟਾਂ ਨੂੰ ਸਰਕੂਲੇਟ ਕੀਤੇ ਸੀਗੇ ਔਰ ਜਿਹੜਾ ਇਹ ਐਕਟ ਨੇ ਉਹ ਸਟੇਟਾਂ ਨੇ ਜਦੋਂ ਸਰਕੂਲੇਟ ਕੀਤੇ ਤਾਂ ਉਹ ਸਟੇਟਾਂ ਨੇ ਮੰਨੇ ਨਹੀਂ ਇਹਨਾਂ ਨੇ ਸਟੇਟਾਂ ਨੂੰ ਕਿਹਾ ਕਿ ਇੱਦਾਂ ਦੇ ਮਾਡਲ ਐਕਟ ਤੁਸੀਂ ਪਾਸ ਕਰੋ ਈਵਨ ਜਿਹੜੀਆਂ ਬੀਜੇਪੀ ਰੂਲਡ ਸਟੇਟਸ ਨੇ ਉਹਨਾਂ 'ਚੋਂ ਵੀ ਕਿਸੇ ਨੇ ਉਹ ਐਕਟ ਪਾਸ ਨਹੀਂ ਕੀਤੇ ਸੋ ਇਹਦਾ ਮਤਲਬ ਹੈ ਕਿ ਸਟੇਟਾਂ ਨੂੰ ਲੱਗਦਾ ਹੈ ਕਿ ਇਹ ਐਕਟ ਪਾਸ ਕਰਨ ਦੇ ਨਾਲ ਉਹਨਾਂ ਦੇ ਕਿਸਾਨਾਂ ਨੂੰ ਮੁਸ਼ਕਲ ਆਏਗੀ ਕਿਉਂਕਿ ਖੇਤੀਬਾੜੀ ਜਿਹੜੀ ਹੈ ਇਹ ਰੀਜਨ ਸਪੈਸੀਫਿਕ ਹੈ ਜਿਵੇਂ ਕਣਕ ਹੈ ਅਸੀਂ ਤਾਮਿਲਨਾਡੂ 'ਚ ਨਹੀਂ ਬੀਜ ਸਕਦੇ ਨਾਰੀਅਲ ਜਿਹੜਾ ਹੈ ਪੰਜਾਬ 'ਚ ਨਹੀਂ ਹੋ ਸਕਦਾ ਸੋ ਰੀਜਨ ਸਪੈਸੀਫਿਕ ਸਟ੍ਰੈਟਜੀਸ ਹੋਣਗੀਆਂ ਤਾਂ ਹੀ ਜਿਹੜੀ ਐਗਰੀਕਲਚਰ ਉਹਨੂੰ ਸਟੇਟ ਸਬਜੈਕਟ ਰੱਖਿਆ ਗਿਆ ਹੈਗਾ ਤਾਂ ਉਹ ਮਾਡਲ ਐਕਟ ਜਿਹੜੇ ਇਹਨਾਂ ਨੇ ਬਣਾ ਕੇ ਸਟੇਟਾਂ ਨੂੰ ਕਹੇ ਸੀਗੇ ਕਿ ਤੁਸੀਂ ਪਾਸ ਕਰੋ ਉਹ ਸਟੇਟਾਂ ਨੇ ਮੰਨੇ ਨਹੀਂ ਤਾਂ ਇਸ ਕਰਕੇ ਇਹਨਾਂ ਨੇ ਸੋਚਿਆ ਕਿ ਸਟੇਟਾਂ ਮੰਨਦੀਆਂ ਨਹੀਂ ਤੇ ਅਸੀਂ ਆਪ ਹੀ ਆਪਣੇ ਹੱਥ ਲੈ ਕੇ ਇਹਨਾਂ ਸਾਰਾ ਕੁਛ ਤੇ ਪਾਸ ਕਰ ਦਿੰਦੇ ਹਾਂ ਇਹ ਰਮੇਸ਼ ਚੰਦ ਦਾ ਇੱਕ ਪੇਪਰ ਹੈ ਨੀਤੀ ਆਯੋਗ ਨੇ ਜਿਹੜਾ ਸਰਕੂਲੇਟ ਕੀਤਾ ਹੈਗਾ ਉਹਦੇ ਤੋਂ ਇਹ ਨਿਕਲਦਾ ਹੈਗਾ ਕਿ ਸਟੇਟ ਦੇ ਉੱਪਰ ਸੈਂਟਰਲ ਗਵਰਨਮੈਂਟ ਦੇ ਉੱਪਰ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦਾ ਪ੍ਰੈਸ਼ਰ ਹੈ ਕਿ ਤੁਸੀਂ ਇਹ ਪਾਸ ਕਰੋ ਤਾਂ ਉਹ ਮਾਡਲ ਐਕਟ ਉਹਨਾਂ ਨੇ ਬਣਾ ਕੇ ਸਟੇਟਾਂ ਨਾਲ ਕੰਸਲਟ ਕਰਕੇ ਉਹਨਾਂ ਨੂੰ ਸਰਕੂਲੇਟ ਕੀਤਾ ਸੈਮੀਨਾਰਾਂ ਦੇ ਵਿੱਚ ਡਿਸਕਸ਼ਨ ਦੇ ਵਿੱਚ ਸਟੇਟਾਂ ਕਾਫੀ ਸਹਿਮਤ ਸੀਗੀਆਂ ਲੇਕਿਨ ਉਹਨਾਂ ਨੇ ਪਾਸ ਨਹੀਂ ਕੀਤੇ ਇਹਦਾ ਮਤਲਬ ਇਹ ਹੈ ਕਿ ਸਟੇਟਾਂ ਜਿਹੜੀਆਂ ਨੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗੀਆਂ ਹੁਣ ਵੀ ਇਹਦੇ 'ਚੋਂ ਨਿਕਲਣ ਦਾ ਕਾਫੀ ਸੌਖਾ ਰਾਹ ਹੋ ਸਕਦਾ ਹੈ ਕਿ ਸਟੇਟ ਸੈਂਟਰਲ ਗਵਰਨਮੈਂਟ ਕਹੇ ਕਿ ਅਸੀਂ ਐਕਟ ਵਾਪਸ ਲੈਂਦੇ ਹਾਂ ਅਤੇ ਜੋ ਕਿਸੇ ਸਟੇਟ ਨੂੰ ਠੀਕ ਲੱਗਦਾ ਪਾਸ ਕਰੇ ਜੀ ਔਰ 15-16 ਸਟੇਟਾਂ ਦੇ ਵਿੱਚ ਤਾਂ ਬੀਜੇਪੀ ਦੀ ਸਰਕਾਰ ਹੈ ਉਹ ਸਟੇਟਾਂ 'ਚ ਪਾਸ ਕਰ ਲੈਣੇ ਜੇ ਚਾਹੁੰਦੇ ਨੇ ਤਾਂ ਇਹਦੇ ਨਾਲ ਸਟੇਟ ਅਟਾਨਮੀ ਵੀ ਬਚੀ ਰਹੇਗੀ ਔਰ ਇਹਨਾਂ ਦੇ ਗਲੋਂ ਇਹ ਮਸਲਾ ਵੀ ਲੱਥ ਜਾਏਗਾ ਬਟ ਗੱਲ ਤਾਂ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਅਗਰ ਕਿਸਾਨੀ ਦੀ ਜਾਂ ਖੇਤੀਬਾੜੀ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਇੰਪੋਰਟੈਂਟ ਸਟੇਟ ਤਾਂ ਪੰਜਾਬ ਹੀ ਰਹਿ ਜਾਂਦੀ ਹੈ ਅਤੇ ਅਗਰ ਇਹ ਚੀਜ਼ ਪੰਜਾਬ ਵਿੱਚ ਨਹੀਂ ਤੁਸੀਂ ਪਾਸ ਕਰ ਸਕਦੇ ਤਾਂ ਫਿਰ ਉਹਦਾ ਕੀ ਫਾਇਦਾ ਇੱਕ ਤਰ੍ਹਾਂ ਦਾ ਡਾਕਟਰ ਗਿੱਲ ਸਾਨੂੰ ਇੱਥੇ ਮੈਂ ਤੁਹਾਨੂੰ ਨਾ ਇਹਦੇ ਬੈਕਗ੍ਰਾਉਂਡ ਦੱਸਣ ਜਾਉਣਾ ਪੰਜਾਬ ਬਾਰੇ ਸਰ ਸਾਨੂੰ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਦੇ ਵਿੱਚ ਇੱਕ ਮਿੰਟ 2006 ਜੀ ਸਰ ਆਮ ਸੌਰੀ ਡਾਕਟਰ ਸਾਹਿਬ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ ਤੁਸੀਂ ਹੋਲਡ ਯੋਰ ਥੋਟ ਵਿਊਅਰਸ ਤੁਸੀਂ ਵੀ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ ਲਾਈਵ ਪ੍ਰੋਗਰਾਮ ਤੁਹਾਡੇ ਨਾਲ ਜਾਰੀ ਰੱਖਾਂਗੇ ਬ੍ਰੇਕ ਤੋਂ ਉਸ ਪਾਰ
ब्रेक तो बाद सारे का स्वागत तुसी वेख रहे हो प्रोग्राम अज का मुद्दा ते गल हो रही है डॉक्टर सुचा सिंह गिल जी दे नाल। डॉक्टर गिल तुहानू प्रोग्राम दे विच एक बारी फिर स्वागत। डॉक्टर गिल तुसी सानू दस रहे सी एक बहुत ही इंटरेस्टिंग हिस्टरी जिस तरह इस वेले केंद्र सरकार एक तरह की गैर कानूनी तरीके दे नाल फैडरल कानूनां नू स्टेट वाइड इंपोज करन दी कोशिश कर रही है उस एरिया दे विच जिथे शायद उन्हां दा कोई बिजनेस नहीं है। जिस तरह तुसी सानू दस्या एग्रीकल्चर खेतीबाड़ी तां स्टेट इशू है। सर मैं तुहाडे तों थोड़ी जी इत्थे पुछना चाहवांगी कि जिथे खेतीबाड़ी दी गल आंदी है उत्थे तां पंजाब ही सब तों अग्गे आंदा इस लिस्ट दे विच अगर आपां स्टेटां दी गल करदे हां, राइट? सो अगर एक हल इस सारी जो नेगोशिएशंस दिल्ली दे विच चल रही हैं बैक एंड फोर्थ हो रही है उहदे च इह निकलदा जिस तरह तुसीं हुणे सानूं दस्सिया कि उह स्टेटां नूं कहिण कि तुसीं जिन्हां ने इन बिलां नूं अपनाना तुसीं अपनाओ, जिन्हां ने नहीं अपनाना उहनां ते छड्ड दैन। ते अगर पंजाब नहीं अपनांदा इन बिलां नूं ते जो सेंट्रल गवर्नमेंट दा आपां कह सकदे एक तरह दा गोल हैगा उहदा की होएगा? ਦੇਖੋ ਇਹਦਾ ਜਵਾਬ ਜਿਹੜਾ ਨਾ ਇਹ ਪੰਜਾਬ ਦੀ ਹਿਸਟਰੀ ਤੋਂ ਹੀ ਮਿਲ ਜਾਂਦਾ ਹੈ। 2006 ਦੇ ਵਿੱਚ ਪੰਜਾਬ ਗਵਰਨਮੈਂਟ ਨੇ ਪ੍ਰਾਈਵੇਟ ਮੰਡੀਆਂ ਨੂੰ ਮਨਜ਼ੂਰੀ ਦੇ ਦਿੱਤੀ ਸੀ ਐਕਟ ਪਾਸ ਕਰਕੇ, ਲੇਕਿਨ ਉਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਮੰਡੀਆਂ ਦੇ ਵਿੱਚ ਰੈਗੂਲੇਸ਼ਨ ਸਟੇਟ ਗਵਰਨਮੈਂਟ ਦੀ ਹੋਏਗੀ, ਸਰਕਾਰੀ ਮੰਡੀਆਂ ਦੀ ਤਰ੍ਹਾਂ ਉੱਥੇ ਰੂਰਲ ਡਿਵੈਲਪਮੈਂਟ ਫੰਡ ਵੀ ਇਕੱਠਾ ਕੀਤਾ ਜਾਏਗਾ, ਮੰਡੀ ਫੀਸ ਵੀ ਲੱਗੇਗੀ, ਆੜ੍ਹਤੀਆਂ ਜੇ ਉੱਥੇ ਆੜ੍ਹਤੀਏ ਕੰਮ ਕਰਦੇ ਉਹਨਾਂ ਨੂੰ ਕਮਿਸ਼ਨ ਵੀ ਮਿਲੇਗਾ। 2006 ਤੋਂ ਲੈ ਕੇ ਕਾਨੂੰਨ ਪਾਸ ਹੋਣ ਦੇ ਬਾਵਜੂਦ ਕਿਸੇ ਪ੍ਰਾਈਵੇਟ ਅਦਾਰੇ ਨੇ ਮੰਡੀ ਨਹੀਂ ਖੋਲ੍ਹੀ। ਬੇਸਿਕਲੀ ਇਹ ਜਿਹੜੇ ਪ੍ਰਾਈਵੇਟ ਘਰਾਣੇ ਨੇ ਉਹ ਇਹ ਚਾਹੁੰਦੇ ਨੇ ਕਿ ਜਿਹੜੇ ਟੈਕਸ ਲੱਗਦੇ ਨੇ ਪੰਜਾਬ ਦੇ 8.5% ਬਣ ਜਾਂਦਾ ਹੈਗਾ ਉਹਦੇ ਉਹਨੂੰ ਮਾਫ਼ ਕਰਾ ਕੇ ਖਰੀਦਣਾ ਚਾਹੁੰਦੇ ਸਮਾਨ। ਇਸ ਤਰ੍ਹਾਂ ਹੀ ਜਿਹੜੀ ਕੰਟਰੈਕਟ ਫਾਰਮਿੰਗ ਐਕਟ ਹੈ 2013 ਪੰਜਾਬ ਗਵਰਨਮੈਂਟ ਨੇ ਪਾਸ ਕੀਤਾ ਸੀਗਾ ਔਰ ਉਹਦੇ 'ਚ ਉਹਨਾਂ ਨੇ ਕਿਹਾ ਸੀਗਾ ਕਿ ਵੀ ਅਲਾਓ ਕੰਟਰੈਕਟ ਫਾਰਮਿੰਗ, ਕੋਈ ਪ੍ਰਾਈਵੇਟ ਕੰਪਨੀ ਜਿਹੜੀ ਆ ਕਿਸਾਨਾਂ ਨਾਲ ਕਰ ਸਕਦੀ ਹੈ, ਲੇਕਿਨ ਉਹਨਾਂ ਦੇ ਉੱਤੇ ਸਟੇਟ ਰੈਗੂਲੇਸ਼ਨ ਹੋਏਗੀ। ਇੱਕ ਹਾਈ ਪਾਵਰਡ ਕਮਿਸ਼ਨ ਬਣਾਇਆ ਜਾਏਗਾ ਜਿਹੜਾ ਇਸ ਗੱਲ 'ਤੇ ਨਜ਼ਰਸ਼ਾਨੀ ਕਰੇਗਾ ਕਿ ਕਿਸਾਨਾਂ ਦੇ ਨਾਲ ਕੋਈ ਧੋਖਾ ਨਾ ਹੋਵੇ ਔਰ ਜੇ ਕਿਤੇ ਕੋਈ ਗੜਬੜ ਹੁੰਦੀ ਹੈ ਤਾਂ ਉਹ ਇੰਟਰਵੀਨ ਕਰੇਗਾ ਔਰ ਕੋਰਟ ਵਿੱਚ ਕਿਸਾਨ ਜਾ ਸਕਦੇ ਨੇ ਜੇ ਉਹਨਾਂ ਨਾਲ ਧੋਖਾਗੜੀ ਹੁੰਦੀ ਹੈ। ਲੇਕਿਨ ਕਿਸੇ ਨੇ ਕੰਟਰੈਕਟ ਫਾਰਮਿੰਗ ਨਹੀਂ ਕੀਤੀ। ਜਿਨ੍ਹਾਂ ਨੇ ਥੋੜ੍ਹੀ ਬਹੁਤੀ ਕੀਤੀ ਆ, ਜਿਵੇਂ ਸ਼ਰਾਬ ਦੀਆਂ ਫੈਕਟਰੀਆਂ ਨੇ ਜੌਂ ਦੀ ਖੇਤੀ ਕਰਵਾਈ ਪਰ ਉਹਨਾਂ ਖਰੀਦੇ ਨਹੀਂ ਜੌਂ ਜਿਹੜੇ ਨੇ, ਸੋ ਇਸ ਕਰਕੇ ਉਹ ਦੋਵੇਂ ਐਕਟ ਆਪਰੇਸ਼ਨਲ ਨਹੀਂ ਹੋਏ। ਜਿਹੜੀ ਇਹਦੀ ਡੀਪ ਸਟਰਕਚਰ ਹੈ, ਜਿਹੜੀ ਥੱਲੇ ਪਰਤ 'ਤੇ ਥੱਲੇ ਪਿਆ ਹੋਇਆ ਹੈ, ਗੱਲ ਇਹ ਆ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹ ਜਿਹੜੇ ਆਪਣੇ ਮੁਨਾਫੇ ਬਣਾਉਣ ਦੇ ਚੱਕਰ ਦੇ ਵਿੱਚ ਉਹ ਚਾਹੁੰਦੀਆਂ ਨੇ ਕਿ ਐਸੇ ਕੰਟਰੈਕਟ ਹੋਣ ਜਿਹਦੇ 'ਚ ਉਹਨਾਂ ਨੂੰ ਫਾਇਦਾ ਜ਼ਿਆਦਾ ਹੋਵੇ, ਕਿਸਾਨਾਂ ਨੂੰ ਫਾਇਦਾ ਘੱਟ ਹੋਵੇ। ਇਹ ਮੈਂ ਤੁਹਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਬਾਵਜੂਦ ਪੰਜਾਬ ਦੀ ਐਗਰੀਕਲਚਰ ਹਿੰਦੁਸਤਾਨ 'ਚ ਸਭ ਤੋਂ ਐਡਵਾਂਸਡ ਹੈ, ਲੇਕਿਨ ਪੰਜਾਬ ਦਾ ਜਿਹੜਾ ਫਾਰਮਰ ਹੈ, ਖਾਸ ਕਰਕੇ ਛੋਟਾ ਅਤੇ ਦਰਮਿਆਨਾ ਫਾਰਮਰ ਹੈ, ਉਹ ਸਟ੍ਰੈਸ ਵਿੱਚ ਹੈ। ਆਤਮ ਹੱਤਿਆਵਾਂ ਹੋ ਰਹੀਆਂ ਨੇ, ਅੱਜ ਵੀ ਇੱਕ ਦੋ ਖਬਰਾਂ ਅਖਬਾਰਾਂ ਵਿੱਚ ਲੱਗੀਆਂ ਨੇ ਕਿ ਕਿਸੇ ਕਿਸਾਨ ਨੇ ਕਰਜ਼ੇ ਦੇ ਕਰਕੇ ਆਤਮ ਹੱਤਿਆ ਕਰ ਲਈ। ਸੋ ਸਾਨੂੰ ਐਗਰੀਕਲਚਰ ਦੇ ਵਿੱਚ ਕਾਫ਼ੀ ਜ਼ਿਆਦਾ ਇੱਕ ਨਵੇਂ ਤਰੀਕੇ ਨਾਲ ਸੋਚਣ ਦੀ ਲੋੜ ਹੈ, ਕੰਮ ਕਰਨ ਦੀ ਲੋੜ ਹੈ, ਜਿਹਦੇ 'ਚ ਐਗਰੀਕਲਚਰ ਰਿਸਰਚ ਵੀ ਇਨਵੋਲਵਡ ਹੈਗਾ, ਨਵੀਆਂ ਫਸਲਾਂ ਵੀ ਲੱਭਣੀਆਂ ਨੇ, ਉਹਨਾਂ ਦੀ ਜਿਹੜੀ ਖਰੀਦ ਦਾ ਪ੍ਰਬੰਧ ਵੀ ਇਨਵੋਲਵਡ ਹੈ। ਇਸ ਵਕਤ ਜਿਹੜੇ ਕਣਕ ਝੋਨੇ ਤੋਂ ਬਗੈਰ ਕਿਸੇ ਹੋਰ ਚੀਜ਼ ਦਾ ਪ੍ਰਬੰਧ ਇਨਵੋਲਵਡ ਨਹੀਂ ਹੈ। ਫੋਰ ਇੰਸਟਾਂਸ ਇਸ ਸਾਲ ਜਿਹੜੀ ਮੱਕੀ ਦੀ ਮਿਨੀਮਮ ਸਪੋਰਟ ਪ੍ਰਾਈਸ ਹੈ 1850 ਰੁਪਏ ਫਿਕਸ ਕੀਤੀ ਗਈ ਹੈ, ਲੇਕਿਨ ਪੰਜਾਬ ਦੀਆਂ ਮੰਡੀਆਂ ਦੇ ਵਿੱਚ 800-900 ਰੁਪਏ ਤੋਂ ਲੈ ਕੇ 1100-1100 ਰੁਪਏ ਤੱਕ ਮੱਕੀ ਪ੍ਰਤੀ ਕੁਇੰਟਲ ਵਿਕੀ ਹੈ। ਸੋ ਜਿੰਨੀ ਦੇਰ ਤੱਕ ਇਹ ਪ੍ਰਬੰਧ ਕਾਇਮ ਨਹੀਂ ਹੁੰਦੇ ਉਨੀ ਦੇਰ ਤੱਕ ਠੀਕ ਨਹੀਂ ਚੱਲਣਾ ਕੰਮ ਹੈ। ਇਹ ਪੰਜਾਬ ਦਾ ਆਪਣਾ ਤਜਰਬਾ ਹੈ ਕਿ ਜਿੰਨੀ ਦੇਰ ਤੱਕ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਜਿਹੜੀਆਂ ਸਹੂਲਤਾਂ ਕਣਕ ਅਤੇ ਝੋਨੇ ਨੂੰ ਅਸੀਂ ਦੇ ਰਹੇ ਹਾਂ, ਮਿਨੀਮਮ ਸਪੋਰਟ ਪ੍ਰਾਈਸ ਦੇ ਰਹੇ ਹਾਂ, ਉਹਨਾਂ ਦੀ ਮੰਡੀ ਦਾ ਪ੍ਰਬੰਧ ਹੈ, ਉਹਨਾਂ ਦੀ ਖਰੀਦ ਦਾ ਪ੍ਰਬੰਧ ਹੈ, ਇਹ ਕਿਸੇ ਫਸਲ ਨੂੰ ਵੀ ਦੇ ਦਈਏ ਪੰਜਾਬ ਦੇ ਕਿਸਾਨ ਉਹਨੂੰ ਕਾਮਯਾਬ ਕਰ ਦੇਣਗੇ। ਲੇਕਿਨ ਬਾਵਜੂਦ ਇਸ ਗੱਲ ਦੇ ਕਿ ਪੰਜਾਬ ਸਰਕਾਰ ਵੀ 500-600 ਕਰੋੜ ਰੁਪਏ ਦੀਆਂ ਦਾਲਾਂ ਖਰੀਦਦੀ ਹੈ ਔਰ ਸੈਂਟਰਲ ਗੌਰਮੈਂਟ ਵੀ ਦਾਲਾਂ ਖਰੀਦਦੀ ਹੈ, ਬਾਹਰੋਂ ਇੰਪੋਰਟ ਕਰਦੀ ਆ, ਤੇਲ ਦੇ ਬੀਜ ਬਾਹਰੋਂ ਬਹੁਤ ਐਕਸਪੋਰਟ ਹੋ ਰਹੇ ਨੇ, ਲੇਕਿਨ ਇਹਨਾਂ ਦੀਆਂ ਜਿਹੜੀਆਂ ਪ੍ਰੋਕਿਓਰਮੈਂਟ ਦਾ ਪ੍ਰਬੰਧ ਨਾ ਸਰਕਾਰ ਸੈਂਟਰਲ ਸਰਕਾਰ ਕਰਦੀ ਹੈ ਨਾ ਪੰਜਾਬ ਸਰਕਾਰ ਕਰਦੀ ਹੈ। ਸੋ ਇਸ ਕਰਕੇ ਜਿਹੜੀ ਅਸਲੀ ਮੁੱਦਾ ਹੈ ਉੱਥੇ ਤੇ ਗੱਲ ਕਰਨ ਦੀ ਬਜਾਏ ਇਹ ਕਹਿੰਦੇ ਨੇ ਕਿ ਇਹ ਕੰਮ ਪ੍ਰਾਈਵੇਟ ਅਦਾਰਿਆਂ ਨੂੰ ਦੇ ਦਿਓ।
ਇਹ ਜਿਹੜੀ ਬੇਸਿਕ ਜਿਹੜੀ ਜਿਹਦੇ 'ਚ ਕੰਟਰੋਵਰਸੀ ਹੈ ਉਹ ਹੈ ਕਿ ਪ੍ਰਾਈਵੇਟ ਅਦਾਰੇ ਜਿਹੜੇ ਨੇ ਉਹਨਾਂ ਦੇ ਉੱਤੇ ਕਿਸਾਨਾਂ ਦਾ ਬਿਲਕੁਲ ਵਿਸ਼ਵਾਸ ਨਹੀਂ ਹੈ। ਦੇਖੋ ਦੁੱਧ ਦੀ ਇਕਨੋਮੀ ਦੇ ਵਿੱਚ ਜਦੋਂ ਦੇ ਮਿਲਕ ਫੈਡ ਕਰਕੇ ਪਲਾਂਟ 1500, 1200, 1300, 1400 ਪਲਾਂਟ ਲੱਗੇ, ਉਸ ਤੋਂ ਬਾਅਦ ਪ੍ਰਾਈਵੇਟ ਪਲਾਂਟ ਵੀ ਆ ਗਏ ਨੇ। ਦੈਟ ਇਕਨੋਮੀ ਇਜ਼ ਵਰਕਿੰਗ ਵੈਰੀ ਵੈਲ, ਉਹ ਕੋਆਪਰੇਟਿਵ ਮਾਡਲ ਹੈ। ਜਿੱਥੇ ਪ੍ਰਾਈਵੇਟ ਮਾਡਲ ਆਏਗਾ ਜਿਵੇਂ ਫਲ ਨੇ ਸਬਜ਼ੀਆਂ ਨੇ, ਉੱਥੇ ਕਿਸਾਨ ਨੂੰ ਜਿਹੜਾ ਕੰਜ਼ਿਊਮਰ ਪ੍ਰਾਈਸ ਹੈ ਉਹਦਾ 10-15% ਹੀ ਮਿਲਦਾ ਹੈਗਾ। ਇਸ ਕਰਕੇ ਸਾਨੂੰ ਐਸੇ ਮਾਡਲ ਉਸਾਰਨੇ ਪੈਣਗੇ ਜਿਹ 'ਚ ਕੰਜ਼ਿਊਮਰ ਪ੍ਰਾਈਸ ਦਾ 60-70% ਕਿਸਾਨ ਨੂੰ ਮਿਲੇ ਸਬਜ਼ੀਆਂ ਦੇ ਫਲਾਂ ਦੇ ਵਿੱਚ, ਕਣਕ ਝੋਨੇ ਦੇ ਵਿੱਚ 70-80% ਮਿਲੇ। ਸੋ ਇਹ ਜਿਹੜੇ ਨਵੇਂ ਮਾਡਲ ਉਸਾਰਨ ਦਾ ਕੰਮ ਹੈ ਉਹ ਸੈਂਟਰਲ ਗਵਰਨਮੈਂਟ ਕਰਨ ਨੂੰ ਤਿਆਰ ਨਹੀਂ ਹੈ। ਉਹ ਨਿਊ ਲਿਬਰਲ ਪਾਲਿਸੀ ਦੇ ਤਹਿਤ ਇਹ ਚਾਹੁੰਦੇ ਨੇ ਕਿ ਸਾਰਾ ਕੁਛ ਪ੍ਰਾਈਵੇਟ ਸੈਕਟਰ ਨੂੰ ਦੇ ਦਿਓ, ਰੇਲਵੇ ਵੀ ਪ੍ਰਾਈਵੇਟ ਕਰ ਦਿਓ, FCI ਬੰਦ ਕਰ ਦਿਓ। ਸੋ ਇਹ ਜਿਹੜੇ ਜਿਵੇਂ ਸ਼ਾਂਤਾ ਕੁਮਾਰ ਕਮੇਟੀ ਨੇ 2015 'ਚ ਕਹਿ ਦਿੱਤਾ ਕਿ FCI ਇੱਕ ਚਿੱਟਾ ਹਾਥੀ ਹੈ, ਇਹਦੇ 'ਚ ਸਰਕਾਰ ਨੂੰ ਬੜਾ ਘਾਟਾ ਪੈ ਰਿਹਾ। ਅੱਜ ਵੀ ਗਡਕਰੀ ਦਾ ਕਹਿਣਾ ਕਿ ਸਾਡੇ ਕੋਲ ਅਨਾਜ ਦੇ ਭੰਡਾਰ ਬਹੁਤ ਨੇ, ਸਾਨੂੰ ਪਤਾ ਨਹੀਂ ਲੱਗਦਾ ਕਿੱਦਾਂ ਦਾ ਕੀ ਕਰੀਏ। ਸੋ ਇਹ ਜਿਹੜੇ ਮਸਲੇ ਨੇ ਇਹ ਪ੍ਰਾਈਵੇਟ ਸੈਕਟਰ ਤਾਂ ਜਦੋਂ ਸਰਪਲਸ ਹੋਏਗੀ ਉਹ ਕੀਮਤ ਘਟਾਏਗਾ, ਇਹ ਜਿਹੜੀ ਜਿਹੜੀ ਇਹ ਕੁਸ਼ਨ ਜਿਹੜਾ ਦੇਣ ਵਾਲਾ ਕੰਮ ਹੈ ਤਾਂ ਸਰਕਾਰ ਹੀ ਕਰ ਸਕਦੀ ਹੈ। ਸਰਕਾਰ ਦੇਖੋ ਕਿਸਾਨਾਂ ਤੋਂ 1800-1900 ਰੁਪਏ ਕਣਕ ਖਰੀਦ ਕੇ 2 ਰੁਪਈਏ ਕਿਲੋ ਪਬਲਿਕ ਡਿਸਟ੍ਰੀਬਿਊਸ਼ਨ ਦਿੰਦੀ ਹੈ। ਇਹ ਪਬਲਿਕ ਵੈਲਫੇਅਰ ਪ੍ਰੋਗਰਾਮ ਹੈ, ਇਹ ਸਰਕਾਰ ਹੀ ਕਰ ਸਕਦੀ ਹੈ, ਪ੍ਰਾਈਵੇਟ ਅਦਾਰਾ ਕੋਈ ਨਹੀਂ ਕਰੇਗਾ। ਸੋ ਇਸ ਕਰਕੇ ਬਹੁਤ ਸਾਰੀ ਇੰਟਰਵੈਂਸ਼ਨ ਜਿਹੜੀ ਐਗਰੀਕਲਚਰ 'ਚ ਹੈ ਉਹ ਸਰਕਾਰੀ ਪੱਧਰ 'ਤੇ ਕਰਨ ਦੀ ਲੋੜ ਹੈ, ਜਿਹ 'ਚ ਪ੍ਰੋਕਿਓਰਮੈਂਟ ਦਾ ਇੰਤਜ਼ਾਮ ਹੈ। ਦੂਜਾ ਹੈ ਕਿ ਜਿਹੜੀਆਂ ਨਵੀਆਂ ਫਸਲਾਂ ਅਸੀਂ ਚਾਹੁੰਦੇ ਹਾਂ ਕਿ ਕਿਸਾਨ ਉਗਾਉਣ ਉਹਨਾਂ ਦੀਆਂ ਜਿਹੜੀ ਕੁਆਲਿਟੀ ਹੈ ਔਰ ਉਹਨਾਂ ਦਾ ਝਾੜ ਹੈ ਜਿਹੜਾ ਯੀਲਡ ਹੈ ਪਰ ਏਕੜ, ਉਹਦੇ ਵਾਸਤੇ ਰਿਸਰਚ ਪ੍ਰਾਇਰਟੀਜ਼ ਹੋਣ। ਸੋ ਇਹ ਇੱਕ ਲੌਂਗ ਟਰਮ ਪ੍ਰੋਗਰਾਮ ਉਲੀਕਣ ਦੀ ਲੋੜ ਹੈ, ਇਹ ਕਾਨੂੰਨਾਂ ਨਾਲ ਨਹੀਂ ਠੀਕ ਹੋਣਾ, ਇਹ ਸਰਕਾਰੀ ਇੰਟਰਵੈਂਸ਼ਨ ਜਿਹੜੀ ਹੈ ਔਰ ਕਿਸਾਨਾਂ ਦੀ ਪਾਰਟੀਸਪੇਸ਼ਨ ਦੇ ਨਾਲ ਹੋਣਾ। ਕੋਈ ਵੀ ਪ੍ਰੋਗਰਾਮ ਜਿਹੜਾ ਹੈ ਉਹ ਉਨੀ ਦੇਰ ਕਾਮਯਾਬ ਨਹੀਂ ਹੋ ਸਕਦਾ ਜਿੰਨੀ ਦੇਰ ਕਿਸਾਨ ਸਹਿਮਤ ਨਹੀਂ ਹੈਗੇ। ਸਰ ਸਰ ਮੈਂ ਇੱਥੇ ਜ਼ਰੂਰ ਸਾਡੇ ਵਿਊਅਰਸ ਦੇ ਲਈ ਇੱਕ ਤਰ੍ਹਾਂ ਦਾ ਆਪਾਂ ਯੂ ਨੋ ਇਸ ਚੀਜ਼ ਨੂੰ ਇੱਕ ਵਾਰੀ ਫਿਰ ਰੀਇਟਰੇਟ ਐਮਫਸਾਈਜ਼ ਕਰਨਾ ਚਾਹੁੰਦੇ ਹਾਂ। ਤੁਸੀਂ ਇੱਕ ਐਕਸਪਰਟ ਦੇ ਤੌਰ 'ਤੇ ਚੰਡੀਗੜ੍ਹ ਵਿੱਚ ਲਗਾਤਾਰ ਇਸ ਚੀਜ਼ 'ਤੇ ਕੰਮ ਕਰ ਰਹੇ ਹੋ, ਇਨਵੋਲਵਡ ਹੋ ਇਸ ਪਾਸੇ, ਖਾਸ ਕਰਕੇ ਇਨ ਸਬਜੈਕਟਸ ਦੇ ਵਿੱਚ ਇੱਥੇ ਐਗਰੀਕਲਚਰ ਅਤੇ ਪੰਜਾਬ ਦੀ ਇਕੋਨਮੀ ਦੀ ਗੱਲ ਆਉਂਦੀ ਹੈ। ਤੁਹਾਡੀ ਨੌਲੇਜ ਦੇ ਵਿੱਚ ਜਦੋਂ ਇਹ ਬਿੱਲਸ ਡਿਜ਼ਾਈਨ ਜਾਂ ਫਾਰਮੂਲੇਟ ਜਾਂ ਆਰਡੀਨੈਂਸਿਸ ਅਮੈਂਡਮੈਂਟਸ ਬਣ ਰਹੀਆਂ ਸੀ ਜਾਂ ਇਹਨਾਂ ਨੂੰ ਅੱਗੇ ਵਧਾਉਣ ਦੀ ਗੱਲ ਹੋ ਰਹੀ ਸੀ, ਕੋਈ ਇਨ ਟੋਪਿਕਸ ਤੋਂ ਰਿਲੇਟਿਡ ਐਕਸਪਰਟਸ ਦੇ ਨਾਲ ਕਿਸੇ ਤਰ੍ਹਾਂ ਦੀ ਗੱਲਬਾਤ ਹੋਈ ਸੀ ਜਿਸ ਤਰ੍ਹਾਂ ਤੁਸੀਂ ਹੋ? ਕੋਈ ਸੁਜੈਸ਼ਨਸ ਐਗਰੀਕਲਚਰ ਐਕਸਪਰਟਸ, ਪੰਜਾਬ ਦੀ ਖਾਸ ਕਰਕੇ ਇਕੋਨਮੀ ਦੀ ਐਕਸਪਰਟਸ, ਮਤਲਬ ਪੰਜਾਬ ਦੀ ਗੱਲ ਕਰੀਏ ਇਸ ਵੇਲੇ, ਜੋ ਇਸ ਏਰੀਆ ਦੇ ਐਕਸਪਰਟਸ ਹਨ ਉਹਨਾਂ ਤੋਂ ਕੋਈ ਕੋਈ ਵੀ ਗੱਲਬਾਤ ਕੀਤੀ ਗਈ ਸੀ ਇਨ ਬਿੱਲਾਂ ਨੂੰ ਇਸ ਤਰ੍ਹਾਂ ਪਾਸ ਕਰਨ ਤੋਂ ਪਹਿਲੇ? ਦੇਖੋ ਮੇਰੇ ਧਿਆਨ ਵਿੱਚ ਤਾਂ ਕੋਈ ਨਹੀਂ ਵੀ ਇਹਨਾਂ ਨੇ ਕੰਸਲਟ ਕੀਤੇ ਨੇ ਪੰਜਾਬ ਦੇ ਐਕਸਪਰਟ ਜਿਹੜੇ ਨੇ, ਲੇਕਿਨ ਜਦੋਂ ਆਰਡੀਨੈਂਸ ਇਸ਼ੂ ਹੋਏ ਨੇ 5 ਜੂਨ ਨੂੰ, ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਨਾਮੀ ਇਕੋਨੋਮਿਸਟ ਨੇ ਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਬੇਸਡ ਨੇ, ਚੰਡੀਗੜ੍ਹ ਬੇਸਡ ਨੇ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬੇਸਡ ਨੇ, ਉਹਨਾਂ ਸਾਰਿਆਂ ਨੇ ਇਹਦੇ 'ਤੇ ਲੇਖ ਲਿਖ ਕੇ ਕਿੰਤੂ ਪ੍ਰੰਤੂ ਕੀਤੇ ਵੀ ਇਹ ਠੀਕ ਨਹੀਂ ਹੈਗੇ। ਮੈਂ ਵੀ 2 ਆਰਟੀਕਲ ਜਿਹੜੇ ਨੇ ਅੰਗਰੇਜ਼ੀ 'ਚ ਲਿਖੇ, ਫਿਰ ਪੰਜਾਬੀ 'ਚ ਵੀ ਲਿਖੇ ਔਰ ਇਹਨਾਂ ਨੂੰ ਸਲਾਹ ਦਿੱਤੀ ਵੀ ਇਹ ਨਾ ਕਰੋ, ਇਹ ਜਿਹੜੀ ਸਟੇਟ ਅਟਾਨਮੀ ਹੈ ਜੀ, ਸੰਘੀ ਢਾਂਚਾ ਹੈ, ਉਹਦੇ 'ਤੇ ਵੀ ਅਟੈਕ ਹੈ ਔਰ ਇਹਦਾ ਬਹੁਤਾ ਫਾਇਦਾ ਨਹੀਂ ਹੋਣਾ ਜੀ। ਇਹ ਇੱਕ ਮੌਕਾ ਸੀਗਾ ਜਦੋਂ ਸਰਕਾਰ ਨੂੰ ਪੰਜਾਬ ਦੇ ਜਿਹੜੇ ਬੇਸਡ ਨੇ, ਹਰਿਆਣੇ ਦੇ ਬੇਸਡ ਇਕੋਨੋਮਿਸਟ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਬਿੱਲ ਬਣਾਉਣ ਤੋਂ ਪਹਿਲਾਂ ਇਹਨਾਂ ਦੇ 'ਤੇ ਵਿਆਪਕ ਬਹਿਸ ਕਰਨੀ ਚਾਹੀਦੀ ਸੀ ਜੀ। ਫਿਰ ਆਪੋਜੀਸ਼ਨ ਪਾਰਟੀਆਂ ਨੂੰ ਔਰ ਸਟੇਟ ਗਵਰਨਮੈਂਟਾਂ ਨੂੰ ਕੰਸਲਟ ਕਰਕੇ ਉਹਨਾਂ 'ਤੇ ਸਹਿਮਤੀ ਬਣਾਉਣੀ ਚਾਹੀਦੀ ਸੀਗੀ, ਫਿਰ ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਕਰਨੀ ਚਾਹੀਦੀ ਸੀ, ਲੇਕਿਨ ਇਹਨਾਂ ਨੇ ਕੰਮ ਨਹੀਂ ਕੀਤਾ। ਜਲਦੀ ਦੇ ਨਾਲ ਮੁੜ ਕੇ ਅਕਤੂਬਰ ਦੇ ਮਹੀਨੇ 'ਚ ਮੌਨਸੂਨ ਸੈਸ਼ਨ ਦੇ ਵਿੱਚ ਧੱਕੇ ਦੇ ਨਾਲ ਪਾਸ ਕਰਾਏ ਨੇ, ਉਹ ਵੀ ਕੋਵਿਡ ਦੇ ਦੌਰਾਨ। ਕਹਿੰਦੀ ਰਹੀ ਕਿ ਤੁਸੀਂ ਇਹਨਾਂ ਨੂੰ ਸਿਲੈਕਟ ਕਮੇਟੀ ਦੇ ਵਿੱਚ ਭੇਜੋ ਤਾਂ ਕਿ ਇਹਤੇ ਅਲੈਬੋਰੇਟ ਡਿਸਕਸ਼ਨ ਹੋ ਸਕੇ। ਰਾਜ ਸਭਾ 'ਚ ਜਦੋਂ ਵਾਕਆਊਟ ਕਰ ਰਹੇ ਸੀ ਉਦੋਂ ਹੀ ਬਿੱਲ ਪਾਸ ਕਰ ਲਏ। ਸੋ ਇੱਕ ਜਿਹੜਾ ਮੌਕਾ ਸੀਗਾ ਕਿ ਜਿਹਦੇ 'ਚ ਲੋਕਾਂ ਨੂੰ ਇਨਵੋਲਵ ਕੀਤਾ ਜਾਂਦਾ ਡਿਸਕਸ਼ਨ ਦਾ, ਇਹ ਗਵਰਨੈਂਸ ਦਾ ਇੱਕ ਬੈਡ ਮਾਡਲ ਹੈ। ਜੇ ਤੁਸੀਂ ਨਾ ਆਪੋਜੀਸ਼ਨ ਨੂੰ ਪੁੱਛਦੇ ਜੇ, ਨਾ ਐਕਸਪਰਟਸ ਨੂੰ ਪੁੱਛਦੇ ਜੇ, ਨਾ ਕਿਸਾਨਾਂ ਨੂੰ ਪੁੱਛਦੇ ਜੇ, ਔਰ ਇਹ ਜਿਹੜਾ ਇੱਕ ਵਰਤਾਰਾ ਹੈ, ਦਿਸ ਇਜ਼ ਨਾਟ ਗੁੱਡ ਗੁੱਡ ਐਬਸੋਲੂਟਲੀ ਨਾਟ ਸਰ। ਡਾਕਟਰ ਗਿੱਲ, ਕੁਝ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸੁਣ ਲੈਂਦੇ ਉਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ।
हाँ जी सत श्री अकाल जी अश्मिता जी। सत श्री अकाल जी, कौन बोल रहे हो? हाँ मैं डॉक्टर बाजवा शिकागो सत श्री अकाल डॉक्टर बाजवा जी, थोड़ा स्वागत थोड़े प्रो साडे प्रोग्राम दे विच। ऑलवेज गुड टू हियर फ्रॉम यू सर, दसो थोड़े की विचार हन? मेरा मैं डॉक्टर सुच्चा सिंह नु बाई नेम बहुत वाकिफ हाँ, मैं अज तक नहीं दस्या भी मैं कौन जी। मैं वन टाइम फ्रॉम 2005 तो 2010 तक बीइंग एन एनआरआई एंड सिटीजन ऑफ अमेरिका आई बिकेम द टेक्निकल एडवाइजर एंड बोर्ड ऑफ मैनेजमेंट मेंबर फॉर गुरु नानक गुरु अंगद देव वेटनरी यूनिवर्सिटी इन लुधियाना जी। और मेरा फर्क की सी भी मैं गवर्नमेंट दे नाल अपना क्लियर विदाउट एनी स्ट्रिंग अटैच मैं इन्हां नूं दस देंदा सी जी। जेडे हुण इंडियन दे एक्सपर्ट्स हैं उत्थे बहुत चंगे हैं, मैं इन्हां नूं भी जानना, मैं होर बहुत नूं भी जानना, पर इन्हां नूं अपनी गल कहन लग्या भी गवर्नमेंट तो थोड़ा डर लगता और वो इन्हां दी गल सुनन नूं तैयार नहीं जी। हुण चीज़ है भी अज दे हालात ते क्या सल्यूशन है जी। मैं एक बहुत शॉर्टकट सल्यूशन दस देना जी। दसो भाई, फूड तो प्रोड्यूस होना ही होना है और फूड ने विकना विकना भी है। हुण यह है कि साडी डोमेस्टिक मार्केट है जिहड़ा उत्थों वध जाएगा वो अपना वो बाहर विक जाएगा जिहड़ी। हेलो हाँ जी हाँ जी मैं सुन रही हूँ तुहानू। अच्छा जिहड़ी इंटरनल मार्केट है उहदे दो बायर है जी, एक दा कंज्यूमर है और एक गवर्नमेंट है जी। क्योंकि गवर्नमेंट ने आटा दाल स्कीम चलानी है, कोई पता नहीं किन्ने करोड़ लोग आ जिहड़ा वो खांदे हैं, ये गवर्नमेंट ने ले रहा। बाकी जिहड़ा फूड बचा हुण रौला की है, मैं तो खुद कहना भाई वो अंबानी अंडानी आ जाण क्योंकि उन्हां कोल कैपिटल है, पर वो फार्मर नूं अपना भाईवाल बना लैण। असीं 50% दे फार्मर होवांगे, पहला सानू मिनिमम सपोर्ट प्राइस दे दो, सानू आपां साडे बिल अपने कपड़ा लत्ता कर दिए, देन वी विल वेट फॉर द प्रॉफिट जी। फूड इंडस्ट्री ला दो, जिहड़ी स्टेट दा अच्छा प्रोडक्ट है उत्थे उही उगाओ, उहदी इंडस्ट्री लाओ। जिवें राजस्थान है पानी घट है, उत्थे डेयरिंग ला दो, शीप एंड गोट ला दो, पर उन्हां दे प्रोसेसिंग प्लांट ला दो। हुण की होगा, हुण कैपिटल लाउणी है, मैनू कोई बंदा अपने बिजनेस का पार्टनर नहीं बनाऊंगा जी, उन्हें मैं पैसे नहीं दूंगा। हाँ मैं उन्होंने ये कहूँगा भी मेरे को पहले 3 साल 100-200 रुपया पर क्विंटल का कट लो, मेरी थोड़े नाल भाईवाली होगी, मुड़ के प्रोडक्ट बन गया फिनिश हो गया, जदों विकया सारे खर्चे कट के लेबर के खर्चे कट के दूजे कट के जेडे बचे, आई एम 50% पार्टनर एज ए फार्मर एंड 50% पार्टनर इज जिथे सोल्यूशन की गल आती है, इस चीज नूं आपां पहले भी थोड़ा जा सोचिया इहदे बारे कि शायद हल इस मसले का यही है कि कारपोरेट्स ते किसान कट्ठे एक दूजे नाल डायरेक्टली बिजनेस करन, कि गवर्नमेंट का फिर रोल ही की हैगा अगर इस चीज़ दे विच अगर आप बिजनेस की गल कर रहे हैं। इस चीज़ से तुहाडे की ख्याल हैं डॉक्टर गिल? अश्मिता जे ये सिस्टम ठीक तरह फंक्शन करता हो ते चल जाता, पैप्सी के टाइम चल जाता। मैं बाजवा साहब नूं दसना चाहुंदा, इन्हां नूं पता होना कि शुगर मिलां ने किसानां तों गन्ना खरीदिया और उस दे बाद 3 तो 5 साल दे वक्फे तक उन्होंने पेमेंट नहीं की थी। जी। कोई सरकार गन्ने की पेमेंट कल्ले पंजाब च नहीं, यूपी विच भी और होरना सूबियां दे विच भी करवा नहीं सकी। जी। सो जो ये सिस्टम ठीक तरह फंक्शन नहीं करता प्राइवेट कारपोरेट सैक्टर दे नाल, ते किसान का विश्वास किवें बनावांगे? दूजे पासे दुध की इकोनमी दे विच कोऑपरेटिव मॉडल बड़ा सक्सैसफुली वर्क कर रहा है। सो जिथे जिथे ये बिजनेस मॉडल सक्सैसफुली वर्क करते हैं लोग कोऑपरेट करते हैं, पार्टीसपेट करते हैं, लेकिन अदानी ते अदवानी जड़े ने, रिलायंस वाले ते अदानी जड़े ने, इन्हां च लोगों का बिल्कुल विश्वास नहीं है। ये लोग बैंक लुट के खा गए ने, किन्ने बैंक घटाले जो कारपोरेट सैक्टर ने किए ने। जे कारपोरेट सैक्टर विश्वास का पात्र हों, विश्वास बनाया हों,
ਤਾਂ ਲੋਕੀ ਹੱਸ ਕੇ ਇਹਨਾਂ ਨਾਲ ਤੁਰਦੇ ਭਾਈਵਾਲ ਬਣਦੇ। ਸੋ ਸਵਾਲ ਇਹ ਹੈ ਕਿ ਇਹ ਵਿਸ਼ਵਾਸ ਪੈਦਾ ਕਿਵੇਂ ਕਰੀਏ, ਕਿਉਂਕਿ ਪ੍ਰਾਈਵੇਟ ਸੈਕਟਰ ਜਿਹੜਾ ਉਹ ਮੁਨਾਫਾ ਕਮਾਉਣ ਦੀ ਹੋੜ ਦੇ ਵਿੱਚ ਜਲਦੀ ਅਮੀਰ ਬਣਨ ਦੇ ਚੱਕਰ ਦੇ ਵਿੱਚ ਉਹ ਕੰਜ਼ਿਊਮਰ ਨੂੰ ਵੀ ਲੁੱਟਣ ਦੀ ਕੋਸ਼ਿਸ਼ ਕਰਦਾ ਤੇ Absolutely. I think, Dr. Gill, jithe trust deficit di gal aundi hai, vishwas hi nahi hega utthe business ya koi bhi partnership kis tarah ho sakdi. Ekho choti ji break lete rukde han, tusi jude raho sar naal. Viewers, tusi bhi sar naal bilkul ise tarah bane raho. Live program tuhade naal jari rakhange. Break to us par. ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰੇ ਦਾ ਸਵਾਗਤ। ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ। ਸਾਡੇ ਨਾਲ ਜੁੜੇ ਹਨ ਡਾਕਟਰ ਸੁੱਚਾ ਸਿੰਘ ਗਿੱਲ। ਡਾਕਟਰ ਸਾਹਿਬ, ਇੱਕ ਵਾਰੀ ਫਿਰ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਡਾਕਟਰ ਸਾਹਿਬ, ਸਵਾਲ ਤਾਂ ਮੇਰੇ ਕੋਲ ਤੁਹਾਡੇ ਲਈ ਬਹੁਤ ਹਨ, ਖਾਸ ਕਰਕੇ ਤੁਹਾਡੀ ਜੋ ਇਸ ਏਰੀਆ ਦੇ ਵਿੱਚ ਐਕਸਪਰਟੀਜ਼ ਹੈਗੀ, ਇਕਨੋਮਿਕਸ, ਐਗਰੀਕਲਚਰ, ਪੰਜਾਬ ਦੀ ਇਕੋਨਮੀ ਨੂੰ ਲੈ ਕੇ ਤੁਸੀਂ ਯੂ ਨੋ ਡੈਕੇਡਸ ਆਪਣੀ ਜ਼ਿੰਦਗੀ ਦੇ ਦਿੱਤੇ ਇਸ ਕੰਮ ਦੇ ਵਿੱਚ। ਮੈਂ ਇੱਥੇ ਸਿਰਫ ਇਹੀ ਤੁਹਾਨੂੰ ਪੁੱਛਣਾ ਚਾਹਾਂਗੀ, ਇਸ ਵੇਲੇ ਤੁਹਾਡੇ ਕੀ ਖਿਆਲ ਹਨ, ਤੁਹਾਡੇ ਤਜੁਰਬੇ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਚੀਜ਼ ਪਲੇ ਆਊਟ ਹੋਏਗੀ? ਕੋਈ ਹੱਲ ਕੋਈ ਸਰਕਾਰ ਵੱਲੋਂ ਤੁਹਾਨੂੰ ਲੱਗਦਾ ਹੈ, ਆਪਾਂ ਕਹਿ ਸਕਦੇ ਕਨਸੈਸ਼ਨ ਹੋਏਗਾ ਜੋ ਕਿਸਾਨ ਲੀਡਰਸ ਲਈ, ਕਿਸਾਨਾਂ ਲਈ, ਜੋ ਸਾਰੀ ਔਰਗਨਾਈਜੇਸ਼ਨਸ, ਗਰੁੱਪਸ, ਐਂਟੀਟੀਜ਼, ਇੰਡੀਵਿਜੂਅਲਸ ਜੁੜੇ ਹਨ ਇਸ ਕੌਜ਼ ਦੇ ਪਿੱਛੇ, ਕਿਸਾਨਾਂ ਦੇ ਨਾਲ ਖੜ੍ਹੇ ਹਨ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਅਪੀਜ਼ ਕਰਨ ਲਈ ਕੋਈ ਸਲਿਊਸ਼ਨ ਤੁਹਾਡੇ ਖਿਆਲ 'ਚ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਐਕਸਪੈਕਟ ਕਰ ਸਕਦੇ ਹਾਂ? ਮੈਂ ਸਮਝਦਾ ਕਿ ਵਰਡ ਅਪੀਸ ਨਹੀਂ ਵਰਤਣਾ ਚਾਹੀਦਾ ਜੀ, ਕਿ ਇਹ ਕਿਸਾਨਾਂ ਦੇ ਦੁੱਖ ਦਰਦ ਜਿਹੜੀ ਹੈ ਉਹਨੂੰ ਦੂਰ ਕਰਨ ਦਾ ਕੋਈ ਤਰੀਕਾ ਹੈ ਜੀ। ਮੈਂ ਇਸ ਗੱਲ ਬਾਰੇ ਆਸਵੰਦ ਹੈ ਕਿ ਜਿਸ ਤਰ੍ਹਾਂ ਕਿਸਾਨਾਂ ਨੇ ਬੜੇ ਪੀਸਫੁੱਲੀ, ਬੜੇ ਜਿਹੜੇ ਹੈ ਹੌਸਲੇ ਦੇ ਨਾਲ ਔਰ ਫੈਸਲਾ ਕਰਕੇ ਕਿ ਅਸੀਂ ਕਿਸੇ ਕਿਸਮ ਦਾ ਤਸ਼ੱਦਦ ਵੀ ਹੋਵੇ ਅਸੀਂ ਆਪਣਾ ਪੀਸਫੁੱਲ ਤਰੀਕਾ ਨਹੀਂ ਛੱਡਣਾ। ਉਹਨਾਂ 'ਤੇ ਗੰਦੇ ਪਾਣੀ ਦੀਆਂ, ਠੰਡੇ ਪਾਣੀ ਦੀਆਂ ਤੋਪਾਂ ਵੀ ਛੱਡੀਆਂ ਗਈਆਂ, ਡਾਂਗਾਂ ਵੀ ਮਾਰੀਆਂ ਗਈਆਂ। ਡਾਂਗਾਂ ਮਾਰਨ ਵਾਲੇ ਉਹਨਾਂ ਨੇ ਉਹਨੂੰ ਲੰਗਰ ਵੀ ਕਿਸਾਨਾਂ ਨੇ ਛਕਾਇਆ। ਸੋ ਇਹ ਕਿਸਾਨ ਜਿਹੜੇ ਨੇ, ਜਿਹੜੇ ਅੰਨਦਾਤਾ ਨੇ, ਸਾਡੇ ਸਾਰਿਆਂ ਵਾਸਤੇ ਰੋਟੀ ਪੈਦਾ ਕਰਦੇ ਨੇ, ਉਹਨਾਂ ਦੇ ਦੁੱਖ ਦਰਦ ਜਿਹੜੇ ਨੇ ਸੁਣਨੇ ਚਾਹੀਦੇ ਨੇ। ਅਤੇ ਇੱਕ ਗੱਲ ਜਿਹੜੀ ਮੈਂ UN ਦੇ ਹਵਾਲੇ ਨਾਲ ਕਰਨੀ ਚਾਹੁੰਦਾ, ਕਿ ਸ਼ਾਇਦ ਤੁਹਾਨੂੰ ਪਤਾ ਹੋਣਾ ਕਿ 17 ਦਸੰਬਰ 2018 ਨੂੰ UNO ਦੀ ਜਨਰਲ ਅਸੈਂਬਲੀ ਦੇ ਵਿੱਚ ਕਿਸਾਨਾਂ ਦੇ ਔਰ ਪਿੰਡਾਂ 'ਚ ਰਹਿਣ ਵਾਲੇ, ਕੰਮ ਕਰਨ ਵਾਲੇ ਲੋਕਾਂ ਦੇ ਵਾਸਤੇ ਰਾਈਟਸ ਦਾ ਐਲਾਨਨਾਮਾ ਪਾਸ ਕੀਤਾ ਗਿਆ। ਉਹਦੇ 'ਚ ਜਿਹੜਾ ਆਰਟੀਕਲ ਨੰਬਰ 2 ਦਾ 3 ਸਬ ਕਲਾਜ਼ ਹੈ, ਉਹ 'ਚ ਲਿਖਿਆ ਗਿਆ ਕਿ ਕਿਸਾਨਾਂ ਨੂੰ ਔਰ ਪਿੰਡ 'ਚ ਰਹਿਣ ਵਾਲਿਆਂ ਲੋਕਾਂ ਨੂੰ ਵਿਕਾਸ ਵਿੱਚ ਹਿੱਸੇਦਾਰ ਬਣਾਉਣਾ ਹੈ, ਲੇਕਿਨ ਪਾਲਿਸੀ ਬਣਾਉਣ ਸਮੇਂ ਅਤੇ ਕਾਨੂੰਨ ਬਣਾਉਣ ਸਮੇਂ ਉਹਨਾਂ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ, ਉਹਨਾਂ ਨੂੰ ਕੰਸਲਟ ਕਰਨਾ ਚਾਹੀਦਾ ਹੈ ਉਹਨਾਂ ਦੀਆਂ ਜਥੇਬੰਦੀਆਂ ਦੇ ਰਾਹੀਂ। ਉਹਨਾਂ ਦੇ ਉੱਤੇ ਕੋਈ ਚੀਜ਼ ਥੋਪਣੀ ਨਹੀਂ ਚਾਹੀਦੀ, ਕਿਉਂਕਿ ਉਹਨਾਂ ਨੇ ਸਸਟੇਨੇਬਲ ਡਿਵੈਲਪਮੈਂਟ ਕਰਨੀ ਹੈ ਅਤੇ ਛੋਟੀ ਕਿਸਾਨੀ ਨੂੰ, ਛੋਟੇ ਕਿੱਤਿਆਂ ਨੂੰ ਬਚਾਉਣਾ ਜਿਹੜਾ ਹੈ ਸਰਕਾਰ ਦੀ ਡਿਊਟੀ ਹੈ। ਇਸ ਸੰਦਰਭ ਦੇ ਵਿੱਚ ਜਦੋਂ ਇਹ ਮਤਾ ਪਾਸ ਹੋਇਆ ਅਤੇ ਯੂਨਾਈਟਿਡ ਸਟੇਟਸ ਅਮੈਰੀਕਾ ਨੇ ਅਤੇ ਆਸਟ੍ਰੇਲੀਆ ਨੇ ਔਰ UK ਨੇ ਇਹਦਾ ਵਿਰੋਧ ਕੀਤਾ, ਲੇਕਿਨ ਹਿੰਦੁਸਤਾਨ ਨੇ ਸਮਰਥਨ ਕੀਤਾ। ਇਸ ਕਰਕੇ ਮੈਂ ਸਮਝਦਾ ਕਿ ਗੌਰਮੈਂਟ ਆਫ ਇੰਡੀਆ ਦੀ ਇੱਕ ਮੋਰਲ ਡਿਊਟੀ ਹੈ ਕਿ ਜਿਹੜੀ ਚੀਜ਼ ਕਿਸਾਨਾਂ ਨੂੰ ਪਸੰਦ ਨਹੀਂ ਹੈ, ਬੇਸ਼ੱਕ ਉਹਨਾਂ ਦੇ ਹੱਕ 'ਚ ਜਾਂਦੀ ਹੋਵੇ, ਕਿਸਾਨਾਂ ਦੀ ਗੱਲ ਮੰਨਣੀ ਚਾਹੀਦੀ ਹੈ ਜਿੰਨੀ ਦੇਰ ਤੱਕ ਤੁਸੀਂ ਉਹਨਾਂ ਨੂੰ ਕਨਵਿੰਸ ਨਹੀਂ ਕਰਦੇ। ਇੰਪੋਜ਼ ਕਰਨ ਵਾਲਾ ਜਿਹੜਾ ਮੈਥਡ ਹੈ, ਧੱਕੇ ਨਾਲ ਲਾਗੂ ਕਰਨ ਵਾਲਾ ਮੈਥਡ ਹੈ, ਉਹ ਵੀ ਸਟੇਟਾਂ ਦੇ ਹੱਕ ਖੋਹ ਕੇ ਇੰਪੋਜ਼ ਕਰਨ ਵਾਲੀ ਜਿਹੜੀ ਗੱਲ ਹੈ, ਇਹ ਹਮੇਸ਼ਾ ਇੱਕ ਸਸਪੀਸ਼ਨ ਦੇ ਤੌਰ 'ਤੇ ਦੇਖੀ ਜਾਏਗੀ। ਸੋ ਇਸ ਕਰਕੇ ਰਾਈਟ ਕੋਰਸ 'ਤੇ ਹੁੰਦਾ ਕਿ ਲੋਕਾਂ ਨੂੰ, ਭਾਈਚਾਰੇ ਨੂੰ, ਆਪਣੇ ਵੋਟਰਸ ਨੂੰ, ਸਿਟੀਜ਼ਨ ਨੂੰ ਮਨਾਇਆ ਜਾਏ ਆਪਣੇ ਨਾਲ। ਜੇ ਸਰਕਾਰ ਮਨਾ ਨਹੀਂ ਸਕਦੀ ਉਹਨਾਂ ਨੂੰ ਕਿਸੇ ਕਾਰਨ ਕਰਕੇ, ਤਾਂ ਫਿਰ ਉਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਸੋ ਇਸ ਕਰਕੇ ਇਹ ਸਿਚੁਏਸ਼ਨ ਦੇ ਸਿਆਣਪ ਵਾਲੀ ਗੱਲ 'ਤੇ ਹੈ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਹੁਣ ਪੰਜਾਬ ਅਤੇ ਹਰਿਆਣਾ ਦੇ ਕਿਸਾਨ ਹੀ ਨਹੀਂ ਇਕੱਲੇ, UP ਦੇ, ਮਹਾਰਾਸ਼ਟਰਾ ਦੇ, ਵੈਸਟ ਬੰਗਾਲ ਦੇ, ਬਿਹਾਰ ਦੇ ਔਰ ਉੜੀਸਾ ਦੇ ਕਈ ਸਟੇਟਾਂ ਦੇ ਕਿਸਾਨ ਆਏ ਨੇ। ਇਸ ਕਰਕੇ ਉਹਨਾਂ ਦੀ ਗੱਲ ਦੀ ਕਦਰ ਪਾਉਣੀ ਚਾਹੀਦੀ ਹੈ, ਉਹਨਾਂ ਦਾ ਮਾਣ ਰੱਖਣਾ ਚਾਹੀਦਾ, ਉਹਨਾਂ ਦੇ ਤਸ਼ੱਦਦ ਵੱਲ ਵਧਣ ਦੀ ਬਜਾਏ, ਜਿੱਦ ਕਰਨ ਦੀ ਬਜਾਏ ਇਸ ਗੱਲ ਨੂੰ ਫਿਲਹਾਲ ਠੰਡੇ ਬਸਤੇ 'ਚ ਪਾਉਣਾ ਚਾਹੀਦਾ ਔਰ ਕਿਸਾਨਾਂ ਦੀ ਗੱਲ ਮੰਨ ਕੇ, ਜਿਹੜਾ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸਟੇਟਾਂ ਦੇ ਥਰੂ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਜਿਹੜੀ ਸਟੇਟ ਨੂੰ ਇਹ ਠੀਕ ਲੱਗਦਾ ਹੈ ਕਾਨੂੰਨ ਪਾਸ ਕਰ ਲੈਣ,
और जिन्हां स्टेटां नूं मदद की लोड़ है, मैं समझदा कि पंजाब हरियाणा ते पछमी यूपी जिथे अनाज सरपलस पैदा हुंदा है उन्हां स्टेटां नूं सेंट्रल गवर्नमेंट मदद देवे ताँ कि वह अपने इलाकों के एक इनोवेटिव स्कीम पास करके किसानों की इनवॉल्वमेंट के नाल डाइवर्सिफिकेशन वाल नूं जाण ताँ कि उहदे नाल जमीन हेठ का पानी भी बचे, धरती भी बचाई जा सके और किसानों की खेती जी लाहेवंद बनाई जा सके। डॉक्टर साहब बट तुसी क्या है कि सियानप ते जो सही गल होएगी, सही सोल्यूशन अगे रस्ता होएगा वह तो यह हैगा, एक पासे वह चीज़ है जो सही है जो सियानप की गल है, बट दूजे पासे सच्चाई है। तुहाडे ख्याल च जो सच्चाई हैगी इस सिचुएशन जी दी, जो रियालिटी है, जिस तरह नैगोशिएशनस, अगर तुसी उन्हां नूं नैगोशिएशनस कह भी सकदे हो, दिल्ली विच चल रही हन, तुहाडे ख्याल च की हल हैगा, की रियलिस्टिक इहदा नतीजा होएगा आने वाले समय दे विच? कोई आपां रेजोल्यूशन एक्सपैक्ट कर सकते हैं आने वाले दिनों दे विच, हफ्तियां दे विच, या तुहानूं लगता है कि ये इस तरह स्टेलमेट चलता रहेगा इनडेफिनेटली? अश्विता, किसी भी मुल्क दे विच लंबे समय विच जिहड़ी इस तरह की खिचोतान चलाउणी आ वह ना लोगों के हक च है, ना सरकार के हक च है, ना इकोनमी के हक च है जी। इस करके मैं समझदा कि लीडरशिप की क्वालिटी यही होंगी है कि समय नूं भांपदिआं होइआं, समय की नजाकत देखदिआं होइआं उहदे ते सही निर्णय किए जाण। फर्ज करो कि सरकार जिहड़ी है आपोजिशन तों ना दबा लिया, जिहड़ा भी बोलदा उहनूं एंटी नैशनल कहता है, इस मूवमेंट के खिलाफ ही बहुत किस्म का जिहड़ा भ्रिष्ट प्रचार करन की कोशिश की गई, ये करन की बजाए मैं समझदा कि उन्होंने मनाउण वल जिहड़ी जाना चाहिए है। और कोविड के समय ऐसे कानून लैके आना जो सारी दुनिया कोविड की बीमारी ने लड़ रही है तो तुम किसानों को मजबूर कर रहे जे को प्रोटेस्ट कर, और वह भी उन्होंने उत्ते गंदे पानी दियाँ बछाड़ा सुट रहे जे, सर्दी का मौसम है। सो इस करके मैं समझदा सल्यूशन क्ढना ही एको एक रस्ता है, तो वह गलबात जी है वह टेबल पर ही सैटल होंगी है अल्टीमेटली, और यह भी गल जी है टेबल पर सैटल होएगी। मैं तो होपफुल हाँ कि किसान जथेबंदियों के आगू भी बड़े सुचेत ने, सियाने ने, और सरकार भी जिम्मेवार है, डेमोक्रेसी है, इस करके सलूशन इहदा जरूर कोई ना कोई निकलेगा आने वाले दिनों च। जी बिल्कुल, डॉक्टर सुच्चा सिंह गिल जी, तुहाडे मूँह च घी शक्कर, होपफुली आने वाले दिनों दे विच कुछ सलूशन जो इन जिस तरह तुसी कहा किसानां दी उहनां दी लाइवलीहुड है उहदे हक दे विच होए। डॉक्टर सुच्चा सिंह गिल जी, थैंक यू सो मच, तुसी साडे नाल जुड़े, टाइम कढ़िया साडे लई, साडे व्यूअर्स लई। जरूर मैं चाहवांगी तुसी साडे नाल वापस आके जुड़ो इस मंच ते इन टॉपिक्स ते गल करो साडे नाल, बट अज लई सानू इजाजत लेनी पै रही है। हैव अ गुड रेस्ट ऑफ योर नाइट सर, सत श्री अकाल। थैंक यू वेरी मच जी। मैं व्यूअर्स नूं दसना चाहुंदी हां जिस तरह डॉक्टर गिल ने कहा कि ये पीसफुल प्रोटेस्ट जारी रहेंगे जदों तक किसानों को अपना हक वापस नहीं मिलता, तो साढ़े वालों भी पीसफुल प्रोटेस्ट जारी रहेगी। तुसी वेख सकते हो साढ़े सारे टीम मैंबरस ये ग्रीन पट्टी तद तक पा के रखेंगे जदों तक किसानों के हक के चीज़ रिजॉल्व नहीं होंगी। पीसफुली ये साड़ी कंट्रीब्यूशन है इस मूवमेंट के, ये साड़ी सपोर्ट है। इस प्रोग्राम नू लैके तुसी लिख सकते हो सानू info@justbroadcasting.com, ashmita@justbroadcasting.com। हुण मैनू दिओ इजाजत, सत श्री अकाल।